पत्ती पत्ती अंदर कादर किस वेले रंग तर जाता है, पत्ती पत्ती अंदर कादर किस वेले रंग तर जाता है, साढ़े सुत्या रसिया वेखो फल अंदर रस भर जाता है, धरती सूरज पौन ते पानी खेड विखावे हर दिन हर पल, क्यों वणजारा दिन चढ़ते ही टाणी सुनी कर जाता है, क्यों वणजारा दिन चढ़ते ही टाणी सुनी कर जाता है। ये लाइना ने प्रोफेसर गुरभजन गिल साहब दियाँ जिहड़ियाँ उन्होंने ताज़ा ताज़ा लिख के ताज़ा हुणे भेजियां ने, और साढ़े दर्शक इन लाइना तो ही समझ गए होणगे कि असी किहड़ी टाणी की गल कर रहे हैं, किहड़ी जहान की गल कर रहे हैं। हरविंदर रियाड़ जी साढ़े विच नहीं रहे, उन्हां बारे प्रोग्राम अज सोचिया नहीं सी कदे भी, कई बार जिंदगी ऐसे पल आउंदे ने, कई प्रोग्राम ऐसे करने पै जांदे ने जिहड़े कदे सोचे भी नहीं हुंदे, तो ना इहो जिहा प्रोग्राम करन दा मन ही हुंदा, पर समां कहिंदे इहो जिहा हैगा वी सब कुछ करा दिंदा। और मेरा भी अज दा प्रोग्राम जिहड़ा हरविंदर हरियाड़ साहब नूं समर्पित होएगा। शुक्रवार शाम नूं मैं प्रोग्राम कीता, घर चल गया जिवें उदन दस्सिया सी, वैक्सीन लवाई सी सवेरे 5 बजे तड़के, चार साढ़े चार पाँच बजे कॉल आनियाँ शुरू हो गई, एक दो कॉल आईया, मैं सोचा भी दिन चढ़ते हुए आप कर लाँ कोई नहीं उठ के, पर जो कॉल की लाइन लग गई तड़ा तड़, 12-15-20 कॉल उपरों थली आ गई कोई इंडिया तो कि कितों, तो मैनू उदों एकदम दिल में धुड़कू लगा, क्योंकि जे तो किसी रिश्तेदार दाल हो फिर तो यह हो जाता भी कोई ना कोई रिश्तेदारी के 19-21 हो गई है, तो इस वेले कॉल कर रहे हैं, पर जदों देखिया भी कोई दोस्त मित्र है, कोई कितों उन्हां दियां कॉलां आईया, तो मैं एक कॉल चक्की, तो कॉल ने जदों दस्या भी भाई आ भाणा वरत गया, तो उदू बाद सारियां गल्लां छड्ड छड्डा के की हाल जिवें बाकी सब दा हाल है होया पूरी दुनिया दे विच बैठे पंजाबी दोस्तां मित्रां दा, कि यकीन जिहड़ा करना औखा सी बहुत पर करना पिया, सियाणे कहिंदे जीना सच ते मरना झूठ। हरविंदर रियाड़ साहब नूं जस पंजाबी तो पहला लोग जलंधर दूरदर्शन तो जानते होंगे, बहुत सारे लोग जिहड़े ने जस पंजाबी तो जानते हैं, जस पंजाबी ते हरविंदर रियाड़ मेरे तो पहला हैगे ने, जस पंजाबी ते मैं बाद दे विच आया, बल्कि मैनू जस पंजाबी तक लियाण वाले पहुँचाउण वाले इस समय भी 8 साल बाद 9 साल बाद भी तुहाडे रूबरू मैं बैठा, अगर तो हरविंदर रियाड़ साहब की बदौलत है जस पंजाबी ते लियाण वाले ओह ने मैनू, पर मैं उन्होंने जा उन्हों का मेरा वाह वास्ता जस पंजाबी तो पहला दा हैगा, जलंधर दूरदर्शन वेले दा, बल्कि उस तो भी पहला दा, राजनीति विच भी काफ़ी विचरे ने, मतलब मुकदी गल यह है कि मैं इको एक ऐसा बंदा देखिया जिंदगी दे विच जिहदा हर खिते दे विच असर रसूख सी पूरा, और इस हद तक असर रसूख होना एक मायना रखदा, हर बंदे दे वस विच अगर ये गल नहीं है तो आम बंदे दे वस विच भी ये गल नहीं है, कोई खास बंदा होगा वह ही हर खिते दे विच, चाहे वह धार्मिक पहलू होवे, चाहे राजनीतिक पहलू होवे, समाजिक पहलू होवे, कोई भी पहलू, चाहे पत्रकारी दे खेत्र की गल कर लईए, तो हर खेत्र दे विच इन्ना असर रसूख इन्ना प्रभाव जिहड़ा मैं किसी बंदे दा नहीं देखिया। जस पंजाबी ते सीगे 1 साल कु पहलां लगभग उन्होंने फिर अपना चैनल खोलण दा फैसला किया, बड़ी चंगी गल सी, और चैनल उन्होंने चलाया भी 1 साल की हुण जिहड़ी है वरेगंढ बनाई अजे पिछे जे, पर परमात्मा नूं जो मंजूर है वह हुंदा। मैं गल कर रहा सी जस पंजाबी ते सीगे तां अक्सर किते मैनू कहण दा कुछ मौका मिलदा हुंदा सी, जे मैं ये कहिंदा सी कि पैनी के संधू जस पंजाबी दे दिमाग ने, तां हरविंदर रियाड़ नूं मैं हमेशा जस पंजाबी दी रीढ़ दी हड्डी कहिंदा हुंदा सी। मैं अज असी गल करांगे मुद्दा दे विच वी ओही गल होई है, बहुत सारियां कॉलां तुहाड़ियां रह गईयां, मैं भी कोशिश करूँगा कि तुहाड़ियां कुछ कॉलां लै के दो शब्द जिहड़े हैगे उन्हां वास्ते असी कहीए, कुछ भी वैसे कहण नूं बचदा कुछ नहीं, और दिल भी नहीं करदा कि करिए की गल करांगे, तो करांगे की गल करके असी सगो होर ज़्यादा दुखी महसूस करदे हां, मन ज़्यादा दुखी महसूस हुंदा। पर हरविंदर रियाड़ की मैं गल करां तो जिन्ना मैं उन्हां नूं जाणदा लंबे समय तो, जलंधर दूरदर्शन के वेले तो साडा वाह वास्ता, बहुत बारी जंडियाला घर जाण का भी मौका मिलिया,
ਉੱਥੇ ਕਾਫੀ ਅਕਸਰ ਜਲੰਧਰ ਜਾਂਦੇ ਸੀ ਤੇ ਪਹਿਲਾਂ ਉਹਨਾਂ ਕੋਲ ਚੱਲ ਜਾਈਦਾ ਸੀ ਮੁੜ ਕੇ ਜਲੰਧਰ ਜਾਂਦੇ ਸੀ ਚਾਹੇ ਪਹਿਲਾਂ ਮੈਂ ਭਗਵੰਤ ਮਾਨ ਉਹਨਾਂ ਦੀ ਗੱਲ ਕਰਾਂ ਚਾਹੇ ਅਸੀਂ ਇਕੱਲੇ ਦੀ ਗੱਲ ਕਰੀਏ ਕਿਤੇ ਜਾਂ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਹਰਭਜਨ ਸ਼ੇਰੇ ਦੀ ਬਹੁਤ ਮਦਦ ਕੀਤੀ ਤਾਂ ਉਹਨੂੰ ਲੈ ਕੇ ਵੀ ਅਸੀਂ ਜਾਂਦੇ ਰਹੇ ਹਾਂ। ਮੁੱਕਦੀ ਗੱਲ ਇਹ ਹੈ ਜੀ ਜਿੱਥੇ ਬਾਕੀ ਹਰ ਖੇਤਰ ਦੇ ਵਿੱਚ ਪਰਫੈਕਟ ਸੀ ਪੂਰਨ ਸੀ ਪੂਰਾ ਅਸਰ ਸੁੱਖ ਸੀ ਉੱਥੇ ਇੱਕ ਵੱਖਰਾ ਜਿਹੜਾ ਸਾਡੇ ਦਰਸ਼ਕਾਂ ਨੂੰ ਘੱਟ ਪਤਾ ਹੋਏਗਾ ਵੱਖਰਾ ਸਵਾਲ ਜਿਹੜਾ ਉਹਨਾਂ ਦਾ ਇਹ ਸੀ ਕਿ ਉਹ ਹਰ ਬੰਦੇ ਦੇ ਮਦਦਗਾਰ ਸੀ। ਕੋਈ ਵੀ ਬੰਦਾ ਆ ਗਿਆ ਉਹਨਾਂ ਨੂੰ ਜਾਣਦਾ ਨਹੀਂ ਜਾਣਦਾ ਇੰਡੀਆ ਤੋਂ ਕੋਈ ਆਇਆ ਕਿਸੇ ਨੇ ਫੋਨ ਕਰਤਾ ਯਾਰ ਬੰਦਾ ਸਾਡਾ ਆਇਆ ਤਾਂ ਮਾੜਾ ਧਿਆਨ ਰੱਖਿਓ ਆਪਣੇ ਘਰ ਉਹਨੂੰ ਰੱਖਣਾ ਮਹੀਨਾ ਮਹੀਨਾ ਦੋ ਦੋ ਮਹੀਨੇ ਲੰਗਰ ਪਾਣੀ ਘਰ ਚੱਲਣਾ ਫਿਰ ਉਹਨੂੰ ਆਪਣੇ ਅਸਰ ਰਸੂਖ ਦਾ ਸਦਕਾ ਹੀ ਕੰਮ 'ਤੇ ਲਵਾਉਣਾ ਕਾਗਜ਼ ਪੱਤਰ ਨਹੀਂ ਹੈ ਤਾਂ ਕੈਸ਼ 'ਤੇ ਲਵਾਉਣਾ ਫਿਰ ਉਹਦਾ ਹਰ ਚੰਗਾ ਹੀਲਾ ਬੂਤਾ ਕਰਨਾ ਚੰਗੀ ਸਲਾਹ ਦੇ ਕੇ ਇਹ ਇੱਕ ਬਹੁਤ ਵੱਡਾ ਗੁਣ ਸਾਰੀਆਂ ਚੀਜ਼ਾਂ ਤੋਂ ਉੱਪਰ ਜਿਹੜਾ ਸੀਗਾ ਉਹ ਵੀ ਹਰਵਿੰਦਰ ਰਿਆੜ ਦੇ ਵਿੱਚ ਹੀ ਸੀ ਉਹ ਕਿਸੇ ਦੇ ਹੋਰ ਦੇ ਹਿੱਸੇ ਨਹੀਂ ਆਉਂਦਾ। ਮੈਂ ਆਪਣੀ ਹੀ ਗੱਲ ਕਰ ਲਾਂ ਮੇਰੀ ਹਰ ਸਮੇਂ ਉਹਨਾਂ ਨੇ ਮਦਦ ਕੀਤੀ ਹੈ ਹਰ ਪੱਖੋਂ ਮਦਦ ਕੀਤੀ ਹੈ। ਸੋ ਮੇਰਾ ਇੱਕ ਥੋੜ੍ਹਾ ਜਿਹਾ ਵੱਖਰਾ ਰਿਸ਼ਤਾ ਅਸੀਂ ਕਹਿ ਸਕਦੇ ਹਾਂ ਕੰਮ 'ਤੇ ਵੀ ਅਸੀਂ ਸਾਡਾ ਉਹੀ ਰਿਸ਼ਤਾ ਸੀਗਾ ਕੋਈ ਅਸੀਂ ਕਦੇ ਕੋਈ ਗੱਲ ਨਹੀਂ ਹੋਈ ਸੀਗੀ ਅਤੇ ਉੱਦਾਂ ਵੀ ਉਹੀ ਰਿਸ਼ਤਾ ਹੈਗਾ ਪਰ ਉਹਨਾਂ ਨੂੰ ਜਿੰਨੇ ਵੀ ਲੋਕ ਉਹਨਾਂ ਨੂੰ ਜਾਣਦੇ ਨੇ ਜ਼ਰੂਰ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ। ਮੈਂ ਸਮਝਦਾ ਵੀ ਇੱਕ ਬ੍ਰੇਕ ਜਿਹੜੀ ਆ ਲੈ ਕੇ ਬ੍ਰੇਕ ਤੋਂ ਬਾਅਦ ਸਾਡੇ ਨਾਲ ਕਾਫੀ ਗੈਸਟ ਜਿਹੜੇ ਗੱਲ ਕਰਨਾ ਚਾਹੁੰਦੇ ਨੇ ਰਿਆੜ ਸਾਹਿਬ ਬਾਰੇ ਉਹਨਾਂ ਦੇ ਖਾਸ ਬਹੁਤ ਨੇੜਲੇ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਕੁਛ ਇੱਕ ਨਾਲ ਉਹਨਾਂ ਨਾਲ ਵੀ ਗੱਲ ਕਰੀਏ ਬਾਕੀ ਤੁਹਾਡੇ ਨਾਲ ਵੀ ਗੱਲ ਕਰੀਏ ਪਰ ਇੱਕ ਬ੍ਰੇਕ ਲੈਂਦੇ ਹਾਂ ਜੀ ਤੁਸੀਂ ਦੇਖਦੇ ਰਹੋ ਜਸ ਪੰਜਾਬੀ ਹਾਜ਼ਰ ਹਾਂ ਜੀ ਇੱਕ ਵਾਰ ਫਿਰ ਪ੍ਰੋਗਰਾਮ ਲੈ ਕੇ ਪ੍ਰੋਗਰਾਮ ਅੱਗੇ ਤੋਰਨ ਤੋਂ ਪਹਿਲਾਂ ਮੈਂ ਹਰਵਿੰਦਰ ਰਿਆੜ ਸਾਹਿਬ ਦੀ ਇੱਕ ਕਵਿਤਾ ਦੀਆਂ ਦੋ ਕੁ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਆਪਾਂ ਨੂੰ ਪਤਾ ਹੀ ਹੈ ਹਰ ਪੱਖੋਂ ਲਿਖਣ ਦੇ ਵਿੱਚ ਕਵਿਤਾ ਦੇ ਵਿੱਚ ਜਾਂ ਪੱਤਰਕਾਰੀ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲੇਖਣੀ ਉਹਨਾਂ ਦੀ ਹੁੰਦੀ ਸੀ ਚਾਹੇ ਉਹ ਪੂਰੇ ਪ੍ਰਪੱਖ ਜਿਹੜੇ ਵੀ ਉਹਨਾਂ ਨੇ ਕੰਮ ਕੀਤਾ ਪੂਰਾ ਕੀਤਾ ਜਿਵੇਂ ਅਸੀਂ ਕਹਿ ਦਿੰਦੇ ਵੀ ਕੋਈ ਕਣ ਵੀ ਪਿੱਛੇ ਨਹੀਂ ਛੱਡਿਆ ਕਿਸੇ ਵੀ ਕੰਮ ਕਰਨ ਤੋਂ ਚਾਹੇ ਅਸੀਂ ਜਲੰਧਰ ਦੂਰਦਰਸ਼ਨ ਦੀ ਐਂਕਰਿੰਗ ਦੀ ਗੱਲ ਕਰ ਲਈਏ ਅਖਬਾਰ ਦੀ ਪੱਤਰਕਾਰੀ ਦੀ ਗੱਲ ਕਰ ਲਈਏ ਚਾਹੇ ਅਮਰੀਕਾ ਦੇ ਵਿੱਚ ਅਖਬਾਰ ਕੱਢਣ ਦੀ ਗੱਲ ਕਰ ਲਈਏ ਪੰਜਾਬੀ ਰਾਈਟਰ ਵੀਕਰ ਚਾਹੇ ਜਸ ਪੰਜਾਬੀ ਦੀ ਗੱਲ ਕਰ ਲਈਏ ਚਾਹੇ ਅਸੀਂ ਹੁਣ ਬਾਜ ਦੀ ਗੱਲ ਕਰ ਲਈਏ ਸਾਰੇ ਹਰ ਕੰਮ ਦੇ ਵਿੱਚ ਉਹਨਾਂ ਨੇ ਆਪਣੀ ਪੂਰੀ ਪਰਫੈਕਟਤਾ ਦੇ ਨਾਲ ਕੰਮ ਕੀਤਾ ਕੋਈ ਵੀ ਊਨਤਾ ਕਿਸੇ ਵੀ ਕੰਮ 'ਚ ਨਹੀਂ ਰਹਿਣ ਦਿੱਤੀ ਚਾਹੇ ਇੱਕ ਹੋਰ ਬਹੁਤ ਵੱਡਾ ਗੁਣ ਬਹੁਤ ਹੀ ਵੱਡਾ ਗੁਣ ਜਿਹੜਾ ਸਾਡੇ ਸਾਰਿਆਂ 'ਚੋਂ ਹੈ ਨਹੀਂ ਕਿਸੇ 'ਚ ਵੀ ਸਾਡੀ ਕਈਆਂ 'ਚ ਹੁੰਦਾ ਜਿਹੜਾ ਕਿ ਉਹ ਰਿਆੜ ਸਾਹਿਬ ਦੇ ਵਿੱਚ ਹੀ ਸੀਗਾ ਕਿ ਜਦੋਂ ਕਿਸੇ ਅੜ ਗਏ ਕਿਸੇ ਨਾਲ ਖੜ ਗਏ ਤਾਂ ਖੜ ਗਏ ਇਹ ਸਾਰੇ ਦਰਸ਼ਕਾਂ ਨੂੰ ਪਤਾ ਹੈ। ਦੋ ਲਾਈਨਾਂ ਉਹਨਾਂ ਦੀਆਂ ਕਵਿਤਾ ਦੀਆਂ ਤੂੰ ਦੋਸ਼ ਲਾਉਣ ਲੱਗਿਆਂ ਇਲਜ਼ਾਮ ਗਰਮ ਰੱਖੀਂ ਬੇਪੱਤ ਵੀ ਕਰ ਲਈ ਪਰ ਤੂੰ ਰਿਸ਼ਤੇ ਦੀ ਸ਼ਰਮ ਰੱਖੀਂ ਮਜ਼ਬਾਂ ਨੇ ਚਾੜ ਦਿੱਤਾ ਤੈਨੂੰ ਰੰਗ ਰਾਖਸ਼ਾਂ ਦਾ ਪਰ ਹੋਲੀ ਲਹੂ ਦੀ ਖੇਡਣ ਵੇਲੇ ਕੁਝ ਰੱਬ ਦਾ ਵੀ ਭਰਮ ਰੱਖੀਂ ਹੋਲੀ ਲਹੂ ਦੀ ਖੇਡਣ ਵੇਲੇ ਕੁਝ ਰੱਬ ਦਾ ਵੀ ਭਰਮ ਰੱਖੀਂ। ਪ੍ਰੋਫੈਸਰ ਗੁਰਵਿੰਦਰ ਸਿੰਘ ਧਾਲੀਵਾਲ ਸਾਹਿਬ ਸਾਡੇ ਨਾਲ ਜੁੜੇ ਨੇ ਦੋ ਮਿੰਟ ਸ਼ਰਧਾ ਦੇ ਫੁੱਲ ਜਿਹੜੇ ਨੇ ਇਸ ਮਹਾਨ ਹਸਤੀ ਮੈਂ ਕਹਿ ਸਕਦਾ ਉਹਨਾਂ ਨੂੰ ਕਹਿਣ ਵਾਸਤੇ ਜੀ ਪ੍ਰੋਫੈਸਰ ਸਾਹਿਬ ਬਹੁਤ ਬਹੁਤ ਸਵਾਗਤ ਤਾਂ ਕਹਿਣ ਨੂੰ ਦਿਲ ਨਹੀਂ ਕਰਦਾ ਇੱਕ ਏਡੀ ਵੱਡੀ ਖਬਰ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਅਜੇ ਵੀ ਇਉਂ ਲੱਗਦਾ ਵੀ ਸ਼ਾਇਦ ਕਿਤਿਓਂ ਨਾ ਕਿਤੋਂ ਇਹ ਖਬਰ ਆਜੂ ਕਿ ਵੀ ਝੂਠੀ ਸੀ ਗੱਲ ਅਤੇ ਕੀ ਕਹਿਣਾ ਚਾਹੁੰਦੇ ਜੀ ਹਰਵਿੰਦਰ ਰਿਆੜ ਸਾਹਿਬ ਬਾਰੇ ਤੁਹਾਡੇ ਬਹੁਤ ਪਿਆਰੇ ਮਿੱਤਰ ਵੀ ਸੀ ਔਰ ਬੜੀ ਲੰਬੀ ਸਾਂਝ ਤੁਹਾਡੀ ਉਹਨਾਂ ਨਾਲ ਰਹੀ ਹੈ। ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਇਸ ਅਦਾਰੇ ਦਾ ਅਤੇ ਤੁਹਾਡਾ ਵਿਸ਼ੇਸ਼ਕਰ ਧੰਨਵਾਦ ਕਿ ਤੁਸੀਂ ਮੀਡੀਆ ਕਰਮੀ ਅਤੇ ਸਾਥੀ ਹੋਸਟ ਸੰਚਾਲਕ ਵੀਰ ਹਰਵਿੰਦਰ ਸਿੰਘ ਰਿਆੜ ਉਹਨਾਂ ਦੇ ਬਾਰੇ ਹੀ ਗੱਲਬਾਤ ਕਰ ਰਹੇ ਹੋ ਸਾਡਾ ਫਰਜ਼ ਵੀ ਬਣਦਾ। ਦਰਅਸਲ ਸੰਨ 1987-88 ਦੀ ਗੱਲ ਹੈ। ਅੱਛਾ ਜੀ। ਪਹਿਲੀ ਵਾਰ ਯੂਥ ਫੈਸਟੀਵਲ ਤੇ ਇਕੱਠਿਆਂ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਦੋਂ ਮੁਕਾਬਲੇ ਹੋ ਰਹੇ ਸਨ ਉੱਥੇ ਮਿਲੇ ਅਤੇ ਉਸ ਤੋਂ ਬਾਅਦ ਲਗਾਤਾਰ ਕਾਲਜ ਪੱਧਰ ਤੇ ਚੰਡਿਆਲਾ ਮੰਝਕੀ ਤੋਂ ਜਦੋਂ ਵੀ ਇਹਨਾਂ ਨੇ ਆਉਣਾ ਅਤੇ ਇੱਧਰੋਂ ਅਸੀਂ ਜਲੰਧਰੋਂ ਜਾਣਾ ਅਤੇ ਹਰ ਥਾਂ 'ਤੇ ਇਕੱਠਿਆਂ ਹੁੰਦੇ ਬਹੁਤ ਵਾਰ ਸਟੇਜਾਂ 'ਤੇ ਦੂਰਦਰਸ਼ਨ 'ਤੇ ਜਾਂ ਕਿਤੇ ਨਾ ਕਿਤੇ ਜੀ। ਪਰ ਉਸ ਤੋਂ ਵੀ ਵੱਡੀ ਗੱਲ ਇਹ ਸੀ ਕਿ ਇੱਕ ਮਿੱਤਰਤਾ ਦੇ ਵਿੱਚ ਇਨਸਾਨੀਅਤ ਦੇ ਤੌਰ 'ਤੇ ਬਹੁਤ ਸਾਂਝ ਬਣੀ। ਇਹਨਾਂ ਬਾਅਦ ਦੇ ਵਿੱਚ ਵੱਖ ਵੱਖ ਜਿਹੜੇ ਅਦਾਰੇ ਸਨ ਅਖਬਾਰਾਂ ਦੇ ਉਹਨਾਂ ਦੇ ਵਿੱਚ ਕੰਮ ਕੀਤਾ ਆਪਣਾ ਸਫ਼ਰ ਜਿਹੜਾ ਜੀਵਨ ਦਾ ਉਸਨੂੰ ਸਟੇਜ ਸੰਚਾਲਨ ਦੇ ਵਿੱਚ ਕਾਵ ਦੇ ਖੇਤਰ ਦੇ ਵਿੱਚ ਵਧੀਆ ਇੱਕ ਸ਼ਬਦਾਂ ਦੇ ਜਾਦੂਗਰ ਦੇ ਤੌਰ 'ਤੇ
ਤੇ ਪੱਤਰਕਾਰੀ ਦੇ ਖੇਤਰ ਦੇ ਵਿੱਚ ਵੀ ਬੜੀ ਧੜੱਲੇਦਾਰ ਢੰਗ ਦੇ ਨਾਲ ਬੇਬਾਕ ਹੋ ਕੇ ਬੜੀ ਮਜਾਲ ਤੇ ਜੁਰਮ ਦੇ ਨਾਲ ਕੰਮ ਕੀਤਾ। ਤੇ ਜਦੋਂ ਇਹ ਕੈਨੇਡਾ ਅਮਰੀਕਾ ਆਏ 2002 ਦੇ ਵਿੱਚ, ਉਦੋਂ ਤੋਂ ਬਾਅਦ ਦੇ ਵਿੱਚ ਫਿਰ ਇੱਥੋਂ ਸਾਂਝ ਬਣੀ ਵੱਖ ਵੱਖ ਪੱਧਰ ਤੇ। ਇੱਥੇ ਵੀ ਆ ਕੇ ਜਦੋਂ ਭਾਰਤ ਲਈ ਪੱਤਰਕਾਰੀ ਪੰਜਾਬ ਲਈ ਕਰਦੇ ਰਹੇ, ਉਦੋਂ ਵੀ ਇਕੱਠਿਆਂ ਕੁਝ ਅਦਾਰਿਆਂ ਦੇ ਵਿੱਚ ਅਸੀਂ ਕੰਮ ਕੀਤਾ। ਸੋ ਇਹ ਗੱਲ ਬੜੀ ਦੁਖਦਾਈ ਹੈ, ਬੜੀ ਅਫਸੋਸਨਾਕ ਹੈ ਤੇ ਬਿਲਕੁਲ ਇਹ ਗੱਲ ਇਉਂ ਲੱਗਦਾ ਕਿ ਇੱਡੀ ਮੰਦਭਾਗੀ ਤੇ ਦਿਲ ਕਮਾਊ ਘਟਨਾ ਕਿਵੇਂ ਵਾਪਰ ਗਈ ਕਿ ਨੌਜਵਾਨ ਸਾਡਾ ਵੀਰ ਜਿਹੜਾ ਹੈ ਇਹ ਸੰਸਾਰ ਤੋਂ ਕੂਚ ਕਰ ਗਿਆ। ਸਿਰਫ ਉਨੀ ਕੁ ਜਿਵੇਂ ਉਮਰ ਵੀ ਜਿਹੜੀ ਹੈ ਬਹੁਤ ਹੀ ਸੰਖੇਪ ਜੀ ਆਯੂ ਭੋਗ ਕੇ ਉਹਨਾਂ ਨੇ ਇਹ ਆਪਣਾ ਸਫ਼ਰ ਜਿਹੜਾ ਹੈ ਸਮਾਪਤ ਕਰ ਦਿੱਤਾ। ਪਿੱਛੇ ਬੱਚਿਆਂ ਲਈ ਪਰਿਵਾਰ ਲਈ ਇਹ ਸਦਮਾ ਹੈ ਹੀ, ਪਰ ਉਸਦੇ ਨਾਲ ਨਾਲ ਜਿਹੜੇ ਉਹਨਾਂ ਦੇ ਸਨੇਹੀ ਮਿੱਤਰ ਨੇ ਜਾਂ ਮੀਡੀਆ ਸਾਥੀ ਨੇ ਜਾਂ ਉਹ ਲੋਕ ਜਿਹੜੇ ਨਿੱਤ ਉਹਨਾਂ ਨੂੰ ਟੈਲੀਵਿਜ਼ਨ ਰਾਹੀਂ ਸੁਣਦੇ ਦੇਖਦੇ ਅਖਬਾਰਾਂ ਰਾਹੀਂ ਪੜ੍ਹਦੇ, ਉਹਨਾਂ ਲਈ ਇੱਕ ਬਹੁਤ ਵੱਡਾ ਸਦਮਾ ਕਿ ਇੱਕ ਵੱਡੀ ਘਾਟ ਜਿਹੜੀ ਹੈ ਮੀਡੀਆ ਖੇਤਰ ਦੇ ਵਿੱਚ ਹਰਵਿੰਦਰ ਸਿੰਘ ਰਿਆੜ ਦੇ ਤੁਰ ਜਾਣ ਦੇ ਕਾਰਨ ਮਹਿਸੂਸ ਹੋ ਰਹੀ ਹੈ। ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਦੁਖਦਾਈ ਖਬਰ ਹੈਗੀ ਹੈ। ਔਰ ਯਕੀਨ ਨਹੀਂ ਹੁੰਦਾ ਸਾਨੂੰ, ਇਹੀ ਫੋਨ ਇੰਨੇ ਆਉਂਦੇ ਨੇ ਵੀ ਭਾਈ ਸੱਚੀ ਗੱਲ ਹੈ, ਸੱਚੀ ਗੱਲ ਹੈ। ਅਤੇ ਅੱਛਾ ਆਪਾਂ ਪ੍ਰੋਫੈਸਰ ਜਿਹੜੇ ਰਿਆੜ ਸਾਹਿਬ ਦੇ ਅਸੀਂ ਗੱਲ ਕਰ ਰਹੇ, ਉਹਨਾਂ ਵਿੱਚ ਗੁਣਾਂ ਦੀ ਗੱਲ ਕਰ ਰਹੇ ਹਾਂ, ਹਰ ਤਕਰੀਬਨ ਜਿਹੜਾ ਵੀ ਕੰਮ ਉਹਨਾਂ ਨੇ ਕਰਿਆ ਉਹ ਪੂਰੀ ਪੂਰਨਤਾ ਦੇ ਨਾਲ ਕਰਿਆ, ਚਾਹੇ ਉਹ ਟੀ ਵੀ ਦੀ ਹੋਸਟਿੰਗ ਸੀ, ਚਾਹੇ ਪੱਤਰਕਾਰੀ ਸੀ, ਚਾਹੇ ਅਸੀਂ ਜਲੰਧਰ ਦੂਰਦਰਸ਼ਨ ਦੀ ਗੱਲ ਕਰ ਲਈਏ, ਚਾਹੇ ਅਖਬਾਰ ਦੀ ਗੱਲ ਕਰ ਲਈਏ। ਅਤੇ ਕਿੰਨੇ ਕੁ ਪਰਸੈਂਟ ਲੋਕਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸੰਪੂਰਨ ਹੁੰਦੀਆਂ ਨੇ ਜਿੰਨੀਆਂ ਰਿਆੜ ਸਾਹਿਬ ਦੇ ਵਿੱਚ ਸੀ? ਦਰਅਸਲ ਇੱਕ ਗੱਲ ਹੈ, ਮੈਂ ਇਸ ਦੇ ਮੁਤਾਬਕ ਵੀ ਜੇ ਦੇਖਾਂ ਕਿ ਜਿਵੇਂ ਆਪਣਾ ਉਹਨਾਂ ਨੇ ਸਫ਼ਰ ਬਹੁਤ ਮਜਾਲ ਨਾਲ ਵੀ ਬੜੀ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਰੱਖਿਆ, ਜਦੋਂ ਵੀ ਜਿੱਥੇ ਵੀ ਕੰਮ ਕੀਤਾ ਤੇ ਆਪਣੀ ਆਵਾਜ਼ ਜਿਹੜੀ ਆ ਬੁਲੰਦ ਕਰਦੇ ਰਹੇ। ਮੈਨੂੰ ਯਾਦ ਹੈ ਬਹੁਤ ਸਾਰੇ ਸਮਿਆਂ ਤੇ ਇਹੋ ਜਿਹੇ ਮੌਕੇ ਵੀ ਆਏ ਜਦੋਂ ਕਈ ਤਰ੍ਹਾਂ ਉਹਦੇ ਮਾਹੌਲ ਦੇ ਵਿੱਚੋਂ ਦੀ ਪ੍ਰਭਾਵ ਜਾਂ ਦਬਾਓ ਦੇ ਵਿੱਚੋਂ ਉਹਨਾਂ ਨੂੰ ਇਹ ਸਥਿਤੀਆਂ ਦਾ ਸਾਹਮਣਾ ਕਰਨਾ ਪਿਆ, ਪਰ ਫਿਰ ਉਹ ਸਲਾਹ ਕਰਦੇ, ਫੋਨ ਕਰਦੇ ਤੇ ਕਈ ਵਾਰ ਉਹਨਾਂ ਨੇ ਗੱਲਾਂ ਬਾਤਾਂ ਕਰਨੀਆਂ ਤੇ ਕਹਿਣਾ ਕਿ ਇਸ ਥਾਂ ਤੇ ਮੈਂ ਜਿਹੜਾ ਫੈਸਲਾ ਲੈਣਾ ਉਸਦੀ ਕੁਛ ਵੀ ਕੀਮਤ ਚੁਕਾਉਣੀ ਪਵੇ ਮੈਂ ਫੈਸਲਾ ਜ਼ਰੂਰ ਲਵਾਂਗਾ। ਬਿਲਕੁਲ, ਮੈਂ ਇਸ ਗੱਲ ਦੇ ਵਿੱਚ ਉਹਨਾਂ ਦੀ ਜਿਹੜੀ ਦਾਦ ਦੇਣੀ ਬਣਦੀ ਹੈ ਕਿ ਜਦੋਂ ਇੱਥੇ ਕੁਛ ਸਮਾਂ ਆ ਕੇ ਮੈਂ ਵੀ ਜੂਨ ਦੇ ਮਹੀਨੇ ਚਾਰ ਕੁ ਸਾਲ ਪਹਿਲਾਂ ਕੁਛ ਸਮਾਂ ਆ ਕੇ ਰੁਕਿਆ ਵੀ, ਤੇ ਸ਼ਾਇਦ ਉਸ ਤੋਂ ਜ਼ਿਆਦਾ ਸਮੇਂ ਦੀ ਗੱਲ ਹੋਵੇ, ਮੈਨੂੰ ਤਾਰੀਖ ਯਾਦ ਨਹੀਂ, ਪਰ ਕਈ ਦਿਨ ਜਸ ਪੰਜਾਬੀ ਤੇ ਸਟੇ ਕੀਤਾ ਕਿਤੇ। ਉਹ ਜੂਨ ਦਾ ਮਹੀਨਾ ਸੀ, ਕਹਿੰਦੇ ਕਿ ਜੂਨ ਦਾ ਘੱਲੂਘਾਰਾ ਹਫ਼ਤਾ, ਪੂਰਾ ਹਫ਼ਤਾ ਤੁਸੀਂ ਵੈਨਕੂਵਰ ਤੋਂ ਆ ਕੇ ਇੱਥੇ ਰਹਿਣਾ ਤੇ ਆਪਾਂ ਲਗਾਤਾਰ ਹੀ ਪੂਰੇ ਇੱਕ ਹਫ਼ਤਾ ਪ੍ਰੋਗਰਾਮ ਕਰਨੇ ਆ, ਤੇ ਸ਼ਾਇਦ ਹੀ ਕੋਈ ਐਸਾ ਪੱਖ ਹੋਵੇ ਜਿਹੜਾ ਛੋਹਿਆ ਨਾ ਗਿਆ ਹੋਵੇ ਜੂਨ 84 ਦੇ ਘੱਲੂਘਾਰੇ ਦੇ ਸੰਤਾਪ ਦੇ ਬਾਰੇ। ਸੋ ਏਡੀ ਏਡੇ ਜਜ਼ਬੇ ਦੀ, ਏਡੀ ਪੈਸ਼ਨ ਦੀ ਗੱਲਬਾਤ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ ਜਿੰਨੀ ਕਿ ਹਰਵਿੰਦਰ ਸਿੰਘ ਰਿਆੜ ਦੀ ਸੀ। ਤੇ ਉਹਨਾਂ ਦੀ ਇਹ ਵੀ ਗੱਲ ਹਮੇਸ਼ਾ ਰਹੀ ਕਿ ਕੋਈ ਸਮਾਜਿਕ ਕੋਈ ਸੰਸਥਾ, ਕੋਈ ਗੁਰਦੁਆਰਾ ਸੰਸਥਾ ਜਾਂ ਹੋਰ ਹੈ ਜਿਹੜੇ ਵੀ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰਦੇ ਤਾਂ ਉੱਥੇ ਜ਼ਰੂਰ ਉਸ ਦੀ ਕਵਰੇਜ ਕਰਦੇ ਤੇ ਵੱਧ ਚੜ੍ਹ ਕੇ ਉਸ ਨੂੰ ਪ੍ਰਮੋਟ ਕਰਦੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕਿਵੇਂ ਜਿਹੜਾ ਹੈ ਇਹਨਾਂ ਪ੍ਰੋਗਰਾਮਾਂ ਨੂੰ ਸ਼ਮੂਲੀਅਤ ਇੱਥੇ ਕਰਕੇ ਆਪਾਂ ਵੱਧ ਤੋਂ ਵੱਧ ਉਹਨਾਂ ਨੂੰ ਪ੍ਰਮੋਟ ਕਰਨਾ। ਇਹ ਇੱਕ ਚੰਗੀ ਜਿਹੜੀ ਹੈ ਸੋਚ ਹੈ, ਉਸਾਰੂ ਸੋਚ ਹੈ ਜਿਸ ਨੂੰ ਲੈ ਕੇ ਉਹ ਚੱਲਦੇ ਰਹੇ। ਅਜੇ ਦੇਖੋ ਜੀ, ਇਹ ਵੀ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦਾ ਕਿ ਹਰ ਫੀਲਡ ਦੀ ਪੂਰੀ ਜਾਣਕਾਰੀ ਰੱਖਣਾ, ਚਾਹੇ ਉਹ ਪੋਲੀਟੀਕਲ ਹੋ ਜਾਵੇ, ਧਰਮ ਦੀ ਗੱਲ ਕਰ ਲਈਏ, ਚਾਹੇ ਸੋਸ਼ਲ ਗੱਲ ਕਰ ਲਈਏ, ਚਾਹੇ ਖੇਡਾਂ ਦੀ ਗੱਲ ਕਰ ਲਈਏ, ਚਾਹੇ ਸੱਭਿਆਚਾਰ ਦੀ ਗੱਲ ਕਰ ਲਈਏ, ਹਰ ਖੇਤਰ ਦੀ ਪੂਰੀ ਜਾਣਕਾਰੀ ਬਹੁਤ ਘੱਟ ਲੋਕਾਂ। ਜਦੋਂ ਕਿਤੇ ਫੋਨ ਬਿਲਕੁਲ ਆਉਣਾ ਤੇ ਦੁਪਹਿਰ ਜੇ ਨੂੰ ਕਹਿਣਾ ਕਿ ਆਪਾਂ ਅੱਜ ਇਹ ਘਟਨਾ ਵਾਪਰੀ ਹੈ, ਇਸ ਦੇ ਬਾਰੇ ਖੁੱਲ ਕੇ ਗੱਲਬਾਤ ਕਰਨੀ ਹੈ, ਵਰ੍ਹਿਆਂ ਤੋਂ ਇਹ ਸਿਲਸਿਲਾ ਉਹਨਾਂ ਦਾ ਚੱਲਦਾ ਰਿਹਾ ਹਾਂਜੀ ਕਾਫੀ ਲੰਮੇ ਸਮੇਂ ਤੋਂ। ਤੇ ਮੈਂ ਕਿਹੜੀ ਕਹਿਣਾ ਵੀ ਇਹ ਵਿਸ਼ੇ ਨੂੰ ਆਪਾਂ ਜੇ ਨਾ ਹੀ ਛੋਈਏ ਤਾਂ ਚੰਗਾ ਜੀ। ਬਿਲਕੁਲ, ਕਈ ਵਾਰ ਹੁੰਦਾ ਵੀ ਇਹ ਭੁੰਡਾਂ ਦੀਆਂ ਕੱਖਾਂ ਹੈ ਕਿ ਤੇ ਉਹਨੇ ਕਹਿਣਾ ਜੀ ਨਹੀਂ ਆਪਾਂ ਇਹਦੇ ਬਾਰੇ ਜ਼ਰੂਰ ਗੱਲਬਾਤ ਕਰਨੀ ਹੈ। ਤੇ ਬਹੁਤ ਐਸੀਆਂ ਗੱਲਾਂ ਜਿਹਨਾਂ ਦੇ ਕਾਰਨ ਉਹਨਾਂ ਨੂੰ ਕਈ ਵਾਰ ਕਈ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਕਦੇ ਵੀ ਪਰਵਾਹ ਨਹੀਂ ਸੀ ਕੀਤੀ। ਪਰਿਵਾਰ ਦੇ ਵਿੱਚ ਵੀ ਮੈਨੂੰ ਯਾਦ ਹੈ ਕਿ ਅਰਜਨ ਸਿੰਘ ਉਸਦੀ ਸਿਹਤ ਜਾਬੀ ਦੇ ਵਾਸਤੇ ਜਦੋਂ ਅਸੀਂ ਇੱਥੇ ਆਏ ਪਰਿਵਾਰ ਦੇ ਵਿੱਚ ਮਿਲੇ, ਮੈਂ ਆ ਕੇ ਰਿਹਾ ਵੀ ਉਸ ਵੇਲੇ ਵੀ ਚੜ੍ਹਦੀ ਕਲਾ ਰਹੀ ਇਹ ਜ਼ਰੂਰ ਸੀ ਕਿ ਬੇਟਾ ਹਮੇਸ਼ਾ ਤੰਦਰੁਸਤ ਹੋਵੇ,
ਵਾਹਿਗੁਰੂ ਨੇ ਕਿਰਪਾ ਕੀਤੀ, ਉਸ ਨੂੰ ਤੰਦਰੁਸਤੀ ਬਖਸ਼ੀ ਆ। ਤੇ ਇਸੇ ਤਰ੍ਹਾਂ ਬੇਟੀ ਨਿਮਰਤਾ ਕੌਰ, ਅਮਰਜੀਤ ਕੌਰ ਉਹਨਾਂ ਦੇ ਮਿਸਿਜ ਤੇ ਮਾਤਾ ਪਿਤਾ ਰਹਿਬਸ ਇੱਥੇ ਸਰੀ ਦੇ ਵਿੱਚ ਉਹਨਾਂ ਦੇ ਭੈਣ ਜੀ ਰਹਿ ਰਹੇ, ਜਿਹੜੇ ਕਿ ਜਦੋਂ ਇਹ ਘਟਨਾ ਵਾਪਰੀ, ਦੁਖਾਂਤ ਵਾਪਰਿਆ, ਸਵੇਰੇ ਤੜਕ ਸਾਰੀ ਗੱਲਬਾਤ ਹੋਈ ਤੇ ਚਿੱਤ ਚੇਤਾ ਵੀ ਨਹੀਂ ਸੀ, ਕਿਉਂਕਿ ਦੋ ਕੁ ਦਿਨ ਪਹਿਲਾਂ ਉਹਨਾਂ ਨਾਲ ਕੁੱਝ ਸੰਪਰਕ ਹੋਇਆ ਤੇ ਉਹਨਾਂ ਨੇ ਵਿਚਾਰਾਂ ਵੀ ਕਈ ਤਰ੍ਹਾਂ ਦੀਆਂ ਆਪਣੇ ਮਾਧਿਅਮ ਰਾਹੀਂ ਕੀਤੀਆਂ। ਸੋ ਮੈਨੂੰ ਇਉਂ ਜਾਪਦਾ ਸੀ ਕਿ ਇਹ ਗੱਲਬਾਤ ਜਦੋਂ ਸੁਣ ਰਹੇ ਹਾਂ ਅਸੀਂ, ਸ਼ਾਇਦ ਇਹ ਕਿਤੇ ਨਾ ਕਿਤੇ ਕੋਈ ਗਲਤ ਹੀ ਸਾਬਤ ਹੋਵੇ, ਪਰ ਪ੍ਰਸ਼ਨਾਂ ਦੇ ਵਿੱਚ ਵੀ ਵਿਸ਼ਵ ਪੱਧਰੀ ਇਹ ਖਬਰ ਫੈਲ ਗਈ। ਸੋ ਹੁਣ ਇਹੀ ਗੱਲ ਹੈ ਕਿ ਇਹੋ ਜਿਹੇ ਪੱਤਰਕਾਰ ਦੀ ਜਿਹੜੀ ਜਾਨ ਦੀ ਘਾਟ ਹੈ ਉਹ ਕਦੇ ਵੀ ਪੂਰੀ ਨਹੀਂ ਹੋ ਸਕਦੀ, ਪਰ ਬਿਹਤਰ ਇਹ ਹੈ ਕਿ ਹਰਵਿੰਦਰ ਸਿੰਘ ਰਿਆੜ ਦਾ ਜਿੰਨਾ ਕੰਟਰੀਬਿਊਸ਼ਨ ਜਿਵੇਂ ਉਹਨਾਂ ਦੀ ਰਹੀ ਹੈ, ਜਿਵੇਂ ਸੰਸਥਾਵਾਂ ਹੁਣ ਉਹਨਾਂ ਨੂੰ ਯਾਦ ਕਰ ਰਹੀਆਂ ਨੇ, ਆਪਣੀ ਆਪਣੇ ਪੱਧਰ ਤੇ ਉਹਨਾਂ ਦੇ ਪ੍ਰਤੀ ਸ਼ਰਧਾਂਜਲੀ ਭੇਟ ਕਰ ਰਹੀਆਂ ਨੇ, ਅਸੀਂ ਇਸ ਗੱਲ ਦੇ ਪ੍ਰਤੀ, ਉਹਨਾਂ ਦੀ ਦੇਣ ਦੇ ਪ੍ਰਤੀ ਉਹਨਾਂ ਦੇ ਧੰਨਵਾਦੀ ਜ਼ਰੂਰ ਹੋਈਏ ਕਿ ਉਹਨਾਂ ਨੇ ਜਿੰਨਾ ਕੁ ਭਰ ਜਵਾਨੀ ਦਾ ਸਮਾਂ ਮੀਡੀਆ ਨੂੰ ਲੇਖੇ ਲਾ ਕੇ ਸਮਰਪਿਤ ਕੀਤਾ, ਉਹ ਹਮੇਸ਼ਾ ਹੀ ਯਾਦ ਰਹੇਗਾ। ਜੀ ਬਹੁਤ ਬਿਲਕੁਲ ਜੀ, ਪ੍ਰੋਫੈਸਰ ਸਾਹਿਬ ਤੁਹਾਡਾ ਧੰਨਵਾਦ ਬਹੁਤ। ਔਰ ਗੱਲ ਸ਼ਬਦ ਤਾਂ ਕੋਈ ਹੈ ਨਹੀਂ ਕਰਨ ਨੂੰ ਗੱਲ, ਪਰ ਫਿਰ ਵੀ ਸਾਡਾ ਬਣਦਾ ਜੀ ਜ਼ਿਕਰ ਕਰਨਾ ਉਹਨਾਂ ਦਾ ਜਿੰਨਾ ਅਸੀਂ ਕਰ ਸਕਦੇ, ਬਹੁਤ ਮਿਹਰਬਾਨੀ ਤੁਹਾਡੀ। ਬਣਦਾ ਜੀ ਬਿਲਕੁਲ, ਕਿਉਂਕਿ ਗੱਲ ਇਹ ਹੈ ਕਿ ਜੇ ਅੱਜ ਅਸ ਪੰਜਾਬੀ ਦੀ ਗੱਲ ਕਰੀਏ, ਬਹੁਤ ਲੰਮਾ ਸਮਾਂ ਜਿਹੜਾ ਉਹਨਾਂ ਨੇ ਇੱਥੇ ਆਪਣਾ ਸਫ਼ਰ ਤੈਅ ਕੀਤਾ, ਸ਼ੁਰੂ ਤੋਂ ਪ੍ਰੋਫੈਸਰ ਸ਼ੁਰੂ ਕਰਨ ਵਾਲੇ ਜਸ ਪੰਜਾਬੀ ਨਾਲ ਉਹ ਹੀ ਨੇ, ਔਰ ਜਸ ਪੰਜਾਬੀ ਦਾ ਭਾਰ ਪੂਰਾ ਆਪਣੇ ਮੋਢਿਆਂ ਤੇ ਚੱਕ ਕੇ ਤੁਰਨ ਵਾਲੇ ਵੀ। ਮੈਨੂੰ ਉਹ ਦਿਨ ਯਾਦ ਨੇ ਜਦੋਂ ਇੱਥੋਂ ਦੀ ਮੈਨੇਜਮੈਂਟ ਨੂੰ ਲੈ ਕੇ ਵੈਨਕੂਵਰ ਆਏ ਤੇ ਕੁਝ ਦਿਨ ਇੱਥੇ ਰਹੇ ਤੇ ਕਹਿੰਦੇ ਵੀ ਗੁਰਵਿੰਦਰ ਸਿੰਘ ਜੀ, ਆਪਾਂ ਹੋਵੇ ਨਾ ਹੋਵੇ ਕਿ ਵੈਨਕੂਵਰ ਸਰੀ ਦੇ ਵਿੱਚ ਇਸ ਦਾ ਜਿਹੜਾ ਹੈ ਪੂਰਾ ਸਥਾਪਿਤ ਕਰਨਾ, ਇੱਕ ਮੀਡੀਆ ਦਾ ਇਸ ਦਾ ਰੁੱਖ ਜਿਹੜਾ ਇੱਧਰ ਨੂੰ ਕਰਨਾ ਤੇ ਇਸ ਵਾਸਤੇ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਵੱਧ ਤੋਂ ਵੱਧ ਲੈਣੀ ਹੈ, ਤੇ ਕਈ ਦਿਨਾਂ ਤੱਕ ਸ਼ਾਇਦ ਹੀ ਕੋਈ ਵਿਅਕਤੀ ਛੱਡਿਆ ਹੋਵੇ ਜਿਸ ਦੇ ਨਾਲ ਮੀਟਿੰਗ ਆਰਗੇਨਾਈਜ਼ ਨਾ ਕੀਤੀ ਹੋਵੇ, ਬਸ ਸਵੇਰ ਦੁਪਹਿਰ ਸ਼ਾਮ ਇੱਕੋ ਹੀ ਲਲਕ ਮਨ ਦੇ ਵਿੱਚ ਸੀ ਕਿ ਇਸ ਤਰ੍ਹਾਂ ਪ੍ਰਫੁੱਲਤ ਕਰੀਏ। ਤੇ ਇਹ ਵੀ ਗੱਲ ਹੈ ਕਿ ਅੱਜ ਜਿਸਮਾਨੀ ਤੌਰ ਤੇ ਉਹ ਸਾਡੇ ਵਿੱਚ ਨਹੀਂ ਜੀ, ਪਰ ਉਹਨਾਂ ਦੀ ਵਿਚਾਰ, ਉਹਨਾਂ ਦੀ ਸੋਚ ਕਾਇਮ ਹੈ, ਜਿਵੇਂ ਪਾਤਰ ਸਾਹਿਬ ਦੇ ਸ਼ਬਦ ਹੈ, ਜਦੋਂ ਤੱਕ ਸ਼ਬਦ ਜਿਉਂਦੇ ਨੇ ਸੁਖਨਵਰ ਜੀਣ ਮਰ ਕੇ ਵੀ, ਜਦੋਂ ਤੱਕ ਸ਼ਬਦ ਜਿਉਂਦੇ ਨੇ ਸੁਖਨਵਰ ਜੀਣ ਮਰ ਕੇ ਵੀ, ਉਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸਵਾਹ ਬਣਦੇ, ਉਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸਵਾਹ ਬਣਦੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਸੱਚਮੁੱਚ ਇਹ ਸ਼ਰਧਾਂਜਲੀ ਆਪਣੇ ਅਜ਼ੀਜ਼ ਮਿੱਤਰ ਵੀਰ ਸਾਥੀ ਮੀਡੀਆ ਕਰਮੀ ਲਈ, ਮਨ ਦੇ ਵਿੱਚ ਉਸੇ ਸਟੇਜ ਤੇ ਜਿੱਥੇ ਉਹਨਾਂ ਨੇ ਅਨੇਕਾਂ ਵਾਰ ਉਹਨਾਂ ਨੇ ਆਪਣੇ ਪ੍ਰੋਗਰਾਮ ਚ ਸੱਦ ਕੇ ਕਿਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਬੁਲਾਇਆ, ਅੱਜ ਬੜਾ ਮਨ ਭਰਿਆ ਕਿ ਅੱਜ ਉਹਨਾਂ ਨੂੰ ਸਮਰਪਿਤ ਸ਼ਰਧਾਂਜਲੀ ਵਾਸਤੇ ਉਸ ਮੰਚ ਤੇ ਇਹ ਸ਼ਬਦ ਕਹਿ ਰਹੇ ਆ। ਸੋ ਇਹ ਇੱਕ ਦੁਖਦਾਈ ਘਾਟਾ ਬੜਾ ਜਿਹੜਾ ਕਿ ਨਾ ਪੂਰਾ ਹੋ ਸਕੇ। ਬਹੁਤ ਮਿਹਰਬਾਨੀ ਤੁਹਾਡੀ ਪ੍ਰੋਫੈਸਰ ਸਾਹਿਬ, ਵਾਕਈ ਅਗਰ ਅਸੀਂ ਗੱਲ ਕਰੀਏ ਤਾਂ ਇਹ ਬਹੁਤ ਹੀ ਦੁਖਦਾਈ ਘੜੀ ਹੈ, ਔਰ ਗੱਲ ਕਰਨੀ ਔਖੀ ਵੀ ਲੱਗਦੀ ਕਈ ਵਾਰੀ, ਪਰ ਕਰਨੀ ਪੈਂਦੀ ਹੈ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਹਾਂਜੀ ਹਾਂਜੀ ਹਾਂਜੀ, ਤੁਸੀਂ ਗੱਲ ਕਰਦੇ ਸੀ ਪਰਸੋਂ ਹੀ, ਅਜੇ ਕਰਦੇ ਸੀ ਤੁਸੀਂ ਵੀ, ਯਕੀਨ ਹੀ ਨਹੀਂ ਹੁੰਦਾ ਕਿਸੇ ਨੂੰ ਵੀ, ਯਕੀਨ ਹੀ ਨਹੀਂ ਹੁੰਦਾ। ਉਸ ਦਿਨ ਉਦੋਂ ਆਪਾਂ ਡਾਕਟਰ ਅਮਰਤ ਦੇ ਘਰ ਆਏ ਤੁਸੀਂ ਸਾਰੇ, ਜਦੋਂ ਹਾਂਜੀ ਹਾਂਜੀ ਮਿਲੇ ਭਾਜੀ, ਸੁਭਾਅ ਬਹੁਤ ਚੰਗਾ ਸੀ ਸਾਰੇ ਜੀ, ਸਾਰੇ ਅਸੀਂ ਨਾਲ ਪੂਰਾ, ਸਾਨੂੰ ਨਾਲ ਲੈ ਕੇ ਪੂਰੇ ਐਨ ਗਾਹ ਪਾਉਂਦੇ ਸੀ ਜਿੱਧਰ ਵੀ ਜਾਂਦੇ ਸੀ। ਯਕੀਨ ਹੀ ਨਹੀਂ ਆਉਂਦਾ ਰਹੂ, ਪਰ ਪਰਮਾਤਮਾ ਦੇ ਰੰਗ ਉਹੀ ਹੈ ਜੀ, ਜਿਵੇਂ ਕਿਹੜੀ ਟਾਹਣੀ ਨਾਲ ਕਿਹੜਾ ਫੁੱਲ ਤੋੜਨਾ। ਸੁਰਿੰਦਰ ਸਿੰਘ ਜੀ ਆਉਣੇ ਰਹੋ ਸੀ, ਧਿਆਨ ਸ਼ਾਇਦ ਹੋਰ ਪਾਸੇ। ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਅਜੀਤ ਗਿੱਲ ਜੀ। ਹਾਂਜੀ ਹਾਂਜੀ, ਮੈਂ ਦੋ ਕੁ ਹੀ ਲੈਣਾ ਬਸ, ਦੋ ਕੁ ਲਾਈਨਾਂ ਰੱਖਿਓ, ਸਮਾਂ ਮਤਲਬ ਕਾਲਾਂ ਬਹੁਤ ਭਰੀਆਂ ਪਈਆਂ। ਹਾਂਜੀ ਦੋ ਕੁ ਲਾਈਨਾਂ ਰੱਖਿਓ ਜੀ। ਹਾਂਜੀ ਹਾਂਜੀ, ਬਸ ਬਹੁਤ ਥੋੜ੍ਹਾ ਟਾਈਮ, ਮੈਨੂੰ ਵੀ ਪਤਾ ਹੈ ਹਨਾ, ਬਹੁਤ ਦੁਖਦਾਈ ਸਮਾਂ ਜੀ। ਜਾਂਦੇ ਜਦ ਭਾਈ ਜੱਗ ਤੋਂ ਜਾਂਦੀਆਂ ਬਾਵਾਂ ਨੇ, ਘਰ ਵਿੱਚ ਤਾਂ ਲੱਗਦੀਆਂ ਹੁੰਦੀਆਂ ਸੁੰਨੀਆਂ ਥਾਵਾਂ ਨੇ, ਹੁੰਦੇ ਹੱਥ ਚਾਰ ਬੈਰੀ ਨਾ ਮੋਢਾ ਕੋਈ ਲਾਵੇ ਨਾ,
जी मेहरबानी। झंडा बड़ा बाणे खुशियां वक्त बुरा देखे ना तुर जाना पामे सब ने बैरेना एते ना ते भी रब समे तो पहला किसे नुट जावे ना ए हो जिया वक्त किसे ते केंदे रब पावे ना ए हो जिया वक्त किसे ते। मेहरबानी बिल्कुल सही गल है जी। यह वक्त जिहड़ा रब किसी दुश्मन ते भी ना पावे सियाने कहिंदे ने इहो जिहा वक्त कहन नूं असीं कहिंदे आ पर जिहदे ते बीतदी आ असल दे विच उहनूं पता हुंदा वी जिंदगी अगे किवें हैगी आ। और मेरे ख्याल हरविंदर यार पहले असे शख्स सुणगे आम तौर ते कोई भी किते कोई इदां दा हादसा हुंदा इदां दी उन्नीकी हुंदी आ तां परिवार दे विच जदों वी कोई दिन सुध होणा खुशी दा मौका वी आउणा तां तद वी इह चीज़ पहलां आउंदा कि पहलां इमोशनल हो के ते फिर खुशियां मनाउंदे ने। पर हरविंदर यार ऐसे शख्स जी मेरे ख्याल होर भी बहुत सारे असी जस पंजाबी की गल करिए जस पंजाबी की भी जो कि असी गलबात होएगी तो जरूर उन्होंने दिल के रख्या जाएगा उन्होंने यादा जीडिया साढ़े नाल हमेशा रहनगियां। कल ना तुहाडी बहुत सारिया ब्रेक लेंदे ब्रेक तो बाद फिर कोशिश करांगे कल ना लैण की। देखते रहो जस पंजाब हाजर जी। एक बार फिर कल तुहाडियां भरिया पईयां ने और कमाल की गल ये है कि जिहड़ा खुद कल लैंदा सी तुहाडियां सब दियां क्योंकि एक परिवार का मैंबर से जोड़े परसनली मिले उन्होंने तो सके ही सके जिन्हों भी मिलते थे परिवारक मैंबर ही तौर पर विचरते बाकी जोड़े घर बैठे दर्शक उन्होंने भी परिवारक मैंबर से और अज उन्हों बारे सानू गल लैनिया पै रही। चलो खैर जिंदगी दे रंग जोड़े है जी उन्होंने आप अगे तोड़ते तो कल सिलसिला शुरू कर लें। कल बहुत सारिया आई हुई। हैलो हाँ जी सत श्रीकाल जी अंजान साहब थोड़ा स्वागत है जी। ਧੰਨਵਾਦ ਜੱਗੀ ਸਾਹਿਬ ਜੀ ਆਪ ਤੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਅਫਸੋਸ ਭਰੀ ਸਾਰੇ ਪਰਿਵਾਰ ਵੱਲੋਂ ਜੀ ਬਹੁਤ ਅਫਸੋਸ ਵਾਲੀ ਗੱਲ ਜੀ। ਮਨ ਹੱਲੇ ਤਾਂ ਵੀ ਇਹ ਗੱਲ ਮੰਨ ਰਹੀ ਹੈ ਜਦ ਕਿ ਜਾਣ ਦਾ ਪਤਾ ਲੱਗਿਆ ਉਦੋਂ ਦਾ। ਹਾਂਜੀ ਹਾਂਜੀ ਬਿਲਕੁਲ ਕਿਹੜੀ ਗੱਲ ਕਰੀਏ ਇਹਨਾਂ ਨੂੰ ਤੇ ਜੱਗੀ ਸਾਹਿਬ ਜੀ ਅਸੀਂ ਤੁਹਾਡੇ ਨਾਲ ਤੇ ਬਹੁਤ ਪਹਿਲਾਂ ਦੀ ਇਹਨਾਂ ਨਾਲ ਮੁਲਾਕਾਤ ਹੋਈ ਸੀ। ਇਹ ਉਦੋਂ ਪ੍ਰੋਗਰਾਮ ਪਹਿਲਾਂ ਸਾਹਿਬ ਤੋਂ ਲਾਂਬਾ ਸਾਹਿਬ ਤੇ ਰਿਆੜ ਸਾਹਿਬ ਦੋਨੋਂ ਇਕੱਠੇ ਕਰਦੇ ਸੀ। ਹਾਂਜੀ ਹਾਂਜੀ ਤਾਂ ਦੀਪਕ ਧਮਾਨ ਹੋਣੀ ਇਹਨਾਂ ਸਾਰਿਆਂ ਨਾਲ ਸਾਡਾ ਪ੍ਰੋਗਰਾਮ ਤੁਹਾਡੇ ਤੋਂ ਕਾਫੀ ਦੇਰ ਪਹਿਲਾਂ ਚੱਲਦਾ ਰਿਹਾ। ਹਾਂਜੀ ਹਾਂਜੀ ਬਿਲਕੁਲ ਜੀ ਤੇ ਬਹੁਤ ਸਤਿਕਾਰ ਹੁੰਦਾ ਸੀ ਵੀ ਜਿਹੜਾ ਕਹਿੰਦੇ ਸੀਗੇ ਵੀ ਹਾਂਜੀ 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 ਜੀ ਅੰਜਾਨ ਸਾਹਿਬ। ਹਾਂਜੀ ਹਾਂਜੀ ਜੀ ਆਪਾਂ ਨੂੰ ਥੋੜਾ ਸ਼ਾਰਟ ਹੀ ਰੱਖਣਾ ਪੈਣਾ ਜੀ ਆਪਣੇ ਕੋਲ ਅਸਲ ਚ ਸਮਾਂ। ਹਾਂ ਠੀਕ ਹਾਂਜੀ ਫਿਰ ਬਾਕੀ ਹੁਣ ਵਾਲੇ ਸਮੇਂ ਨੇ ਤੇ ਹੈਰਾਨ ਹੀ ਕਰਤੀ ਸਾਰੀ ਦੁਨੀਆਂ ਹੈਰਾਨ ਕਰਤੀ ਅਸੀਂ ਕੱਲੇ ਥੋੜੇ ਹੈਗੇ ਹਾਂ ਦਰਦ ਵਿਛੋੜੇ ਦਾ ਹਾਲ ਕਿਹਨੂੰ ਸੁਣਾਵਾਂ ਪਿੱਛਾ ਮੋੜ ਨਾ ਦੇ ਤੇ ਇੱਧਰ ਗਏ ਪਰਾਉਣੇ ਜੀ ਹਰ ਦਮ ਉਹਨਾਂ ਨੂੰ ਸਲਾਮਾਂ ਜਿਨ੍ਹਾਂ ਵਿੱਚ ਖੋਟਾਂ ਨਾ ਦਿਲ ਜਾਂਦੇ ਹਿਲ ਮਿੱਤਰ ਮਿੱਤਰਾਂ ਦੀਆਂ ਦਰਦੀ ਚੋਟਾਂ ਨਾ ਜੀ ਹਰਵਿੰਦਰ ਰਿਆੜ ਤੇ ਹਰ ਇੱਕ ਪੰਜਾਬੀ ਦੇ ਦਿਲ ਦੀ ਧੜਕਣ ਸੀਗੀ ਜੀ ਜ਼ਿਆਦਾ ਸ਼ਬਦਾਂ ਨਾਲ ਮੈਂ ਜਿਵੇਂ ਕਵਾਂ ਤੇ ਜਸ ਪੰਜਾਬੀ ਦਾ ਇਹ ਬੋਰਡ ਪੱਟਿਆ ਗਿਆ ਆਪਣਾ ਬਿਲਕੁਲ ਜੀ ਫਰਮਾਨ ਵੀ ਹੈਗਾ ਕੀ ਕਰੇ ਉੱਥੇ ਜਿਹੜਾ ਚੀਰੀ ਲਿਖਿਆ ਤੇ ਵੇਹ ਕਰਮ ਕਮਾਏ ਤੇ ਘੱਲੇ ਆਏ ਨਾਨਕਾ ਸੱਦੀ ਉੱਠ ਜਾਏ ਜੀ ਬਿਲਕੁਲ ਤੇ ਫਿਰ ਇਹ ਵੀ ਲਾਸਟ ਹੈਗਾ ਵੀ ਉੱਥੋਂ ਜੇ ਉਹਦਾ ਸੁਨੇਹਾ ਆਉਂਦਾ ਤੇ ਦੇਰ ਨਾਲ ਸਾਡੀਆਂ ਗੱਲਾਂ ਕੋਈ ਨੀ ਉੱਥੇ ਪੜਦੀਆਂ ਹਰ ਫਰਮਾਨ ਦਰਗੇ ਕਾ ਆਇਆ ਚਲੋ ਸ਼ਤਾਬ ਦੀਵਾਨ ਬੁਲਾਇਆ ਜੀ ਫਿਰ ਤੇ ਉਧਰਲਾ ਸੁਨੇਹਾ ਉਸੇ ਵੇਲੇ ਪ੍ਰਵਾਨ ਹੁੰਦਾ ਤੇ ਫਿਰ ਘੱਲੇ ਆਏ ਨਾਨਕਾ ਸੱਦੀ ਉੱਠ ਜਾਏ ਜੀ ਮਿਹਰਬਾਨੀ ਜੀ ਬਹੁਤ ਜਾਣ ਸਾਹਿਬ ਤੁਹਾਡੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਦਰਦ ਭਰੇ ਅਫਸੋਸ ਨਾਲ ਫਿਰ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਸ਼ਾਦੀ ਕਲਾ ਜੀ ਮਿਹਰਬਾਨੀ।
ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ, ਪਰ ਨਾਲ ਨਾਲ ਸਾਡੇ ਉਹਨਾਂ ਦੇ ਖਾਸ ਦੋਸਤ, ਖਾਸ ਤੌਰ 'ਤੇ ਹਰਵਿੰਦਰ ਰਿਆੜ ਸਾਹਿਬ ਦੇ ਖਾਸ ਮਿੱਤਰ ਜਿਹੜੇ ਲੰਬੇ ਸਮੇਂ ਤੋਂ ਉਹਨਾਂ ਨਾਲ ਵਿਚਰਦੇ ਨੇ, ਉਹ ਵੀ ਇੱਕ ਇੱਕ ਮਿੰਟ ਵਾਸਤੇ ਸ਼ਰਧਾਂਜਲੀ ਦੇਣਾ ਚਾਹੁੰਦੇ ਨੇ। ਨਿਰਮਲ ਮਾਨ ਜਿਹੜੇ ਹੈਗੇ ਨੇ, ਬਹੁਤ ਹੀ ਜਦੋਂ ਤੋਂ ਲਗਭਗ ਮੇਰੇ ਖਿਆਲ ਜਸ ਪੰਜਾਬੀ ਸ਼ੁਰੂ ਹੋਇਆ ਉਦੋਂ ਤੋਂ ਨਿਰਮਲ ਮਾਨ ਜਸ ਪੰਜਾਬੀ ਨਾਲ ਜੁੜੇ ਨੇ, ਉਦੋਂ ਤੋਂ ਹੀ ਹਰਵਿੰਦਰ ਰਿਆੜ ਸਾਹਿਬ ਨਾਲ ਉਹਨਾਂ ਦਾ ਬਹੁਤ ਪਿਆਰ ਹੈ, ਬਹੁਤ ਪਰਿਵਾਰਕ ਸੰਬੰਧ ਹੈਗੇ ਨੇ। ਉਹ ਦੋ ਮਿੰਟ ਵਾਸਤੇ ਗੱਲ ਕਰਨੀ ਚਾਹੁੰਦੇ ਆ। ਹਾਂਜੀ, ਹਾਂ ਨਿਰਮਲ ਭਾਜੀ, ਕੀ ਕਰੀਏ, ਸਵਾਗਤ ਕਰੀਏ, ਕੀ ਕਹੀਏ ਇਹੋ ਜਿਹੇ ਮੌਕੇ? ਬਿਲਕੁਲ ਨਹੀਂ ਜੱਗੀ ਜੀ, ਕੀ ਗੱਲ ਕਰਨ ਵਾਲੀ ਤਾਂ ਕੋਈ ਹੈ ਹੀ ਨਹੀਂ। ਵੈਸੇ ਆਈ ਥਿੰਕ ਇੱਕ ਮਤਲਬ ਕਿ ਇਸ ਟਾਈਮ ਜੋ ਪੰਜਾਬੀ ਪੱਤਰਕਾਰੀ ਦੇ ਵਿੱਚ ਇੱਕ ਵੈਕਿਊਮ ਕ੍ਰੀਏਟ ਹੋ ਗਈ ਹੈ ਰਿਆੜ ਸਾਹਿਬ ਦੇ ਜਾਣ, ਇਹ ਸ਼ਾਇਦ ਆਈ ਥਿੰਕ ਇਹ ਆਉਣ ਵਾਲੇ ਟਾਈਮ ਦੇ ਵਿੱਚ ਭਰਦੀ ਨਹੀਂ ਜਾਣੀ, ਕਿਉਂਕਿ ਹੁਣ ਪੱਤਰਕਾਰੀ ਦਾ ਜਿਹੜਾ ਮਿਆਰ ਹੈ ਨਾ ਉਹ ਡਿਫਰੈਂਟ ਹੋ ਗਿਆ। ਮੈਂ ਨਹੀਂ ਕਹਿੰਦਾ ਚੰਗਾ ਹੋਇਆ ਮਾੜਾ ਹੋਇਆ, ਪਰ ਜਿਸ ਕਿੱਤੇ ਨੂੰ ਉਹਨਾਂ ਨੇ ਚੁਣਿਆ ਹੀ, ਆਈ ਥਿੰਕ ਇਹ ਕਿੱਤੇ ਨੂੰ ਸ਼ਾਇਦ ਉਹਨਾਂ ਨੇ ਉਹ ਕਿੱਤਾ ਉਹਨੂੰ ਚੁਣ ਕੇ ਜੀ ਜਿੱਦਾਂ ਦਾ ਉਹ, ਔਰ ਨਾ ਸਿਰਫ ਇੱਕ ਇੰਨਾ ਪੱਤਰਕਾਰ ਇੱਦਾਂ ਦੀਆਂ ਗੱਲਾਂ ਜਿੱਦਾਂ ਗੱਲਾਂ ਦਾ ਧਨੀ ਜਾਂ ਵੋਕੈਬਲਰੀ ਦਾ ਧਨੀ ਉਸ ਬੰਦੇ ਨੂੰ ਕਹੀਏ, ਉਹ ਤਾਂ ਹੈ ਹੀ ਹੈ ਹੁਣ ਰਿਆੜ ਸਾਹਿਬ। ਉਹ ਔਨ ਉੱਤੋਂ ਅਬਵ ਐਵਰੀਥਿੰਗ ਉਹ ਬਹੁਤ ਇੱਕ ਚੰਗੇ ਬੰਦੇ ਹਨ। ਜਦੋਂ ਤੁਸੀਂ ਉਹਨਾਂ ਨੂੰ ਕੋਈ ਵੀ ਕੰਮ ਭਾਵੇਂ ਰਾਤ ਦੇ 2 ਵਜੇ ਜਗਾ ਕੇ ਕਹਿ ਦਿਉ, ਉਹਦੇ ਨਾਲ ਹਮੇਸ਼ਾ ਖੜੇ ਹਾਂ। ਔਰ ਸੁਭਾਅ ਉਹਨਾਂ ਦਾ ਇੰਨਾ ਜ਼ਿਆਦਾ, ਕਿਉਂਕਿ ਅਸੀਂ ਜਿਹੜੇ ਆਮ ਲੋਕ ਦਰਸ਼ਕ ਦੇਖਦੇ ਹਨ ਉਹਨਾਂ ਨੂੰ ਇੱਕ ਸੰਜੀਦਾ ਰੂਪ 'ਚ ਦੇਖਦੇ ਹਨ, ਇੱਕ ਸੂਝਵਾਨ ਪੱਤਰ ਦੇ ਦਾਗ ਦੇਖਦੇ ਹਨ, ਕਿ ਤੁਸੀਂ ਵੇਖਿਆ ਇਹ ਲਾਈਫ ਦੇ ਵਿੱਚ ਉਹ ਕਿੰਨਾ ਹਾਸਾ ਮਜ਼ਾਕ ਬਹੁਤ ਹਾਸਾ। ਔਰ ਮੈਂ ਜਦੋਂ ਆਮ ਜ਼ਿੰਦਗੀ 'ਚ ਮੈਂ ਘੱਟ ਬੋਲਦਾ ਸੀ, ਮੈਂ TV ਅੱਗੇ ਬੋਲਦਾ ਸੀ ਕੈਮਰੇ ਅੱਗੇ, ਪਰ ਉਹ ਆਮ ਜ਼ਿੰਦਗੀ 'ਚ ਜਦੋਂ ਕਿਤੇ ਜਾਂਦੇ ਹੁੰਦੇ ਸੀ, ਸਾਡਾ ਸਫ਼ਰ ਹੁੰਦਾ ਸੀ ਲੰਬਾ ਯੂਬਾ ਸਿਟੀ ਤੋਂ ਨਿਊਯਾਰਕ, ਅਤੇ ਉਹ ਨਹੀਂ ਸੀ ਕਿਸੇ ਨੂੰ ਵੀ ਭੋਰਾ ਵੀ ਨੀਂਦ ਆਉਣ ਦਿੰਦੇ। ਬਿਲਕੁਲ ਬਿਲਕੁਲ, ਉਹਨਾਂ ਦੇ ਕਾਮੇਡੀ ਟਾਈਮਿੰਗ, ਮੈਂ ਤਾਂ ਉਹਨਾਂ ਨੂੰ ਕਈ ਵਾਰ ਹੱਸਦਾ ਹੁੰਦਾ, ਮੈਂ ਕਿਹਾ ਤੁਸੀਂ ਜਿਹੜੇ ਕਾਮੇਡੀ ਦਾ ਸ਼ੋਅ ਕਰੋਗੇ ਤਾਂ ਸ਼ਾਇਦ ਤੁਹਾਡਾ ਜਿਹੜਾ ਸੰਜੀਦਾ ਸ਼ੋਅ ਨਾ ਜ਼ਿਆਦਾ ਚੱਲਦਾ ਜਿੰਨੀ ਉਹਨਾਂ ਦਾ ਕਾਮੇਡੀ ਦੀ ਟਾਈਮਿੰਗ ਹੈ, ਜਿੰਨਾ ਉਹਨਾਂ ਦਾ ਔਰ ਹਰ ਗੱਲ ਵਿੱਚੋਂ ਮਤਲਬ ਸੀਰੀਅਸਲੀ, ਜਿੱਥੇ ਵੀ ਉਹਨਾਂ ਦੇ ਨਾਲ, ਜਿੱਥੇ ਨਾਲ ਉਹਨਾਂ ਦੇ ਨਾਲ ਤੁਰਨਾ, ਕਿਸੇ ਦੇ ਨਾਲ ਜੇ 4 ਬੰਦੇ ਦੇ ਨਾਲ ਗਏ ਨੇ ਤਾਂ ਤੁਹਾਡੇ ਨਾਲ ਹਮੇਸ਼ਾ, ਇਹ ਨਹੀਂ ਕਿ ਕਿਸੇ ਨੂੰ ਅੱਖੋਂ ਪਰੋਖਾ ਕਰ ਦੇਣਾ, ਕਿਸੇ ਨੂੰ ਨਹੀਂ, 100 ਬੰਦੇ ਨਾਲ ਮਿਲਦੇ ਹਨ ਫਿਰ ਵੀ ਤੁਹਾਡੇ ਨਾਲ ਤੁਹਾਡੇ ਨਾਲ ਤੁਰਦੇ ਹਨ ਜੀ। ਨਿਰਮਲ ਜੀ, ਬਹੁਤ ਦੁੱਖ ਦੀ ਗੱਲ ਹੈ, ਪਰ ਸਮਾਂ ਵੀ ਥੋੜ੍ਹਾ ਆਪਣੇ ਕੋਲ, ਤੁਹਾਡਾ ਧੰਨਵਾਦ ਕਰਦੇ ਹਾਂ ਜੀ ਸਾਡੇ ਨਾਲ ਜੁੜਨ ਦਾ। ਨਹੀਂ ਜੀ ਬਿਲਕੁਲ, ਆਈ ਥਿੰਕ ਮੈਂ ਕਹੀ ਅਖੀਰ 'ਚ ਕਹਾਂਗਾ ਕਿ ਉਹਨਾਂ ਦੀ ਫੈਮਿਲੀ ਨੂੰ ਪਰਮਾਤਮਾ ਸਟਰੈਂਥ ਦਾ ਇਸ ਘੜੀ ਜੋ ਨਿਕਲਣ ਵਾਸਤੇ ਅਤੇ ਜੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਮਿਹਰਬਾਨੀ। ਨਾਲ ਨਾਲ ਕਾਲਾਂ ਦਾ ਸਿਲਸਿਲਾ ਸ਼ੁਰੂ ਕਰ ਲੈਂਦੇ ਜੀ, ਕਿਉਂਕਿ ਕਾਲਾਂ ਵੀ ਬਹੁਤ ਸਾਰੀਆਂ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ। ਕੌਣ ਜੀ, ਕੌਣ ਸਾਹਿਬ ਬੋਲ ਰਹੇ? ਮੈਂ ਜਗਰੂਪ ਸਿੰਘ, ਉਹਨਾਂ ਦਾ ਬੇਟਾ ਸਰਦਾਰ ਪ੍ਰੋਫੈਸਰ ਨਰਿੰਦਰ ਸਿੰਘ ਢੇਸੀਵਾਲ। ਉਹ ਹਾਂ ਜਗਰੂਪ ਜੀ, ਪਾਪਾ ਜੀ ਸਤਿ ਸ਼੍ਰੀ ਅਕਾਲ। ਮੈਂ ਅਸੀਂ ਹੁਣੇ ਹੀ ਗੱਲ ਕਰਦੇ ਹਟੇ ਮੁੱਦਾ ਦੇ ਵਿੱਚ ਵੀ ਢੇਸੀ ਸਾਹਿਬ ਦਾ ਹਜੇ ਮਤਲਬ ਹਜੇ ਦਿਲਾਂ ਦੇ ਵਿੱਚ ਉੱਦਾਂ ਹੀ ਸੀਗਾ ਸੋਗ, ਅਤੇ ਉਦੋਂ ਬਾਅਦ ਉਹਨਾਂ ਦੇ ਸਟੂਡੈਂਟ ਪਿਆਰੇ ਪਿਆਰੇ ਜਿਹੜੇ ਸੀਗੇ ਉਹ ਛੱਡ ਕੇ ਚਲੇ ਗਏ ਜੀ। ਹਾਂਜੀ, ਬਹੁਤ ਹੀ ਦੋਨੋਂ ਹੀ ਘਟਨਾਵਾਂ, ਬਹੁਤ ਦੋਨੋਂ ਹੀ ਹਾਦਸੇ ਜਿਹੜੇ ਆ ਮੰਦਭਾਗੇ, ਬਹੁਤ ਦੁੱਖਦਾਈ ਜੱਗੀ ਜੀ। ਬਾਪ ਅਤੇ ਭਰਾ ਜੀ, ਇੱਕ ਮਹੀਨੇ ਜੀ ਦੋਵਾਂ ਦਾ ਵਿਛੋੜਾ ਪੈ ਗਿਆ ਜੀ ਮੇਰੇ ਲਈ। ਹਾਂਜੀ ਹਾਂਜੀ ਬਿਲਕੁਲ। ਔਰ ਹਮੇਸ਼ਾ ਮੈਂ ਸਮਝ ਨਹੀਂ ਆ ਰਹੀ ਵੀ ਕੀ ਕਹਾਂ। ਮੈਂ ਤੁਹਾਡਾ ਪ੍ਰੋਗਰਾਮ ਦੇਖ ਰਿਹਾ ਸੀਗਾ ਅਤੇ ਬਸ ਮੈਂ ਇਹੀ ਸੋਚ ਰਿਹਾ ਵੀ ਪਤਾ ਨਹੀਂ ਰੱਬ ਨੇ ਕਿਹੜਾ ਕੈਰਟ ਆਇਆ ਵਾ ਸਾਡੇ ਪਰਿਵਾਰ ਦੇ ਉੱਤੇ, ਰਿਆੜ ਪਰਿਵਾਰ, ਢੇਸੀ ਪਰਿਵਾਰ, ਇਹ ਸਾਰਾ ਇੱਕ ਸੀ, ਔਲਵੇਜ਼ ਇੱਕ ਆ। ਔਰ ਜ਼ਿੰਦਗੀ ਦਾ ਸਭ ਤੋਂ ਵੱਡਾ ਲਗਭਗ ਝਟਕਾ ਵਾ। ਬਿਲਕੁਲ ਬਿਲਕੁਲ। ਔਰ ਢੇਸੀ ਸਾਹਿਬ ਨਾਲ ਉਹਨਾਂ ਦੇ ਸੰਬੰਧਾਂ ਦੀ ਗੱਲ ਕਰੀਏ ਤਾਂ ਮੈਨੂੰ ਇੱਥੇ ਅਮਰੀਕਾ ਦੇ ਵਿੱਚ ਢੇਸੀ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਸੀ। ਵਿਦਿਆਰਥੀ ਸੀ, ਮੈਂ ਵੀ ਉੱਥੇ ਪੜ੍ਹਿਆ ਸੀ ਜੀ। ਜ਼ਿੰਦਗੀ ਦਾ ਮਤਲਬ ਏਦਾਂ ਲੱਗਿਆ ਜਿੱਦਾਂ ਸੁਣ ਕੇ ਵੀ ਧੜਕਣ ਰੁਕਣ ਵਾਲੀ ਗੱਲ ਹੈ। ਸੱਚੀ ਮੁੱਚੀ ਹਰ ਬੰਦਾ ਸੋਨੀ ਹੋ ਗਿਆ ਸੁਣ ਕੇ ਵੀ ਇਹ ਕਨਫਰਮ ਬੰਦੇ ਨੇ ਇੱਕ ਨਾਲ ਗੱਲ ਕਰਕੇ ਨਹੀਂ ਮਰ ਕੇ ਪੰਜਾਂ ਚੋਂ ਬੰਦਿਆਂ ਨਾਲ ਗਾਂ ਫੋਨ ਕਰਕੇ ਫੇਰ ਕਨਫਰਮ ਕੀਤਾ। ਮੈਂ ਆਪਣੇ ਥਰੂ ਇਹੀ ਸੋਚਿਆ ਵੀ
ਜੇ ਸ਼ਾਇਦ ਅੱਜ ਬਜ਼ੁਰਗ ਹੁੰਦੇ ਇਸ ਘਟਨਾ ਤੇ ਉਹ ਕੀ ਕਹਿੰਦੇ ਜਾਂ ਉਹਦੇ ਨਾਲ ਹੁੰਦੇ। ਮੈਂ ਆਪਣੇ ਵੱਲੋਂ ਉਹਨਾਂ ਦੇ ਪਰਿਵਾਰ ਦੇ ਨਾਲ ਹਾਂ, ਬਜ਼ੁਰਗਾਂ ਦੀ ਥਾਂ ਤੇ ਮੈਂ ਆਪਣੇ ਵੱਲੋਂ ਰਿਐਲਿਟੀ ਚ ਉਹਨਾਂ ਲਈ ਬਿਲਕੁਲ ਫੀਲ ਕਰਦਾ ਵੀ ਮੈਂ ਮੇਰੇ ਲਈ ਵੱਡੇ ਭਰਾ ਦਾ ਇੱਕ ਵਿਛੋੜਾ ਵਾ ਬਹੁਤ ਜ਼ਿਆਦਾ। ਔਰ ਧੰਨਵਾਦ ਸਰ। ਧੰਨਵਾਦ ਜੀ, ਧੰਨਵਾਦ ਬਹੁਤ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ। ਸਤਿ ਸ਼੍ਰੀ ਅਕਾਲ ਜੀ, ਇਸ਼ਵਿੰਦਰ ਚੀਮਾ ਬੋਲਦਾ ਜੀ, ਕੈਲੀਫੋਰਨੀਆ ਤੋਂ ਜੀ। ਚੀਮਾ ਸਾਹਿਬ, ਹਾਂਜੀ ਚੀਮਾ ਸਾਹਿਬ, ਹਾਂਜੀ, ਬੜੀ ਦੁੱਖ ਵਾਲੀ ਗੱਲ ਹੋਈ ਹੈ ਜੀ। ਸਨਿਚਰਵਾਰ ਸਵੇਰੇ ਨਿਊਜ਼ ਦੇਖੀ ਸੀਗੀ ਤੇ ਏਦਾਂ ਲੱਗਦਾ ਸੀ ਵੀ ਝੂਠ ਹੀ ਹੈ ਸ਼ਾਇਦ, ਹੈ ਨਾ। ਹਾਂ ਬਿਲਕੁਲ ਬਿਲਕੁਲ ਬਿਲਕੁਲ, ਤੇ ਬੜੀ ਮੰਦਭਾਗੀ ਖਬਰ ਸੀਗੀ ਤੇ ਹੁਣ ਦੇਖਦੇ ਸੀ ਭਾਈ ਅਸੀਂ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਇੱਥੇ ਮਲਪੀਟਸ ਗੁਰੂ ਘਰ 'ਚ। ਅੱਛਾ ਜੀ। ਤੇ ਉਦਾਂ ਸੁਣਦੇ ਤਾਂ ਅਸੀਂ ਦੇਰ ਤੋਂ ਹੀ ਆ, ਜਦ ਤੱਕ ਮੈਂ ਜਸ ਪੰਜਾਬੀ ਸ਼ੁਰੂ ਹੋਇਆ ਉਦੋਂ ਤੋਂ ਆਵਾਜ਼ ਕਰਦੇ ਹਾਂ, ਪਰ ਉਦੋਂ ਇਹਨਾਂ ਨਾਲ ਪਰਸਨਲੀ ਮਿਲਿਆ ਤੇ ਬੜੇ ਖੁਸ਼ ਦਿਲ ਤੇ ਬੜੀਆਂ ਇੰਨੀ ਨੌਲੇਜ ਰੱਖਣ ਵਾਲੇ ਪਰਸਨ ਸੀਗੇ ਤੇ ਇਹਨਾਂ ਦੀ ਕਾਰ ਜਿਹੜੀ ਚਾਹੇ ਉਹ ਗੁਰੂ ਘਰ ਦੇ ਵਿੱਚ ਆਪਣੇ ਸਪੀਚ ਕਰਦੇ ਹੋਣ, ਚਾਹੇ ਕਿਸੇ ਖੇਡ ਮੇਲੇ ਤੇ, ਚਾਹੇ ਸੱਭਿਆਚਾਰਕ ਮੇਲੇ ਤੇ, ਲੇਕਿਨ ਹਰ ਤਰ੍ਹਾਂ ਦੀ ਜਾਣਕਾਰੀ ਇਹੋ ਜਿਹੇ ਜਿਹੜੀ ਬਹੁਤ ਘੱਟ ਇਨਸਾਨਾਂ ਨੂੰ ਹੁੰਦੀ ਹਰ ਫੀਲਡ। ਹਾਂਜੀ ਹਾਂਜੀ, ਪੂਰੀ ਜਾਣਕਾਰੀ। ਚਲੋ ਹਾਂਜੀ ਹਾਂਜੀ, ਪਰਮਾਤਮਾ ਆਪਣੇ ਚਰਨਾਂ 'ਚ ਅਨੁਵਾਸ ਬਖਸ਼ੇ। ਕਾਲ ਕਰਨ ਲਈ ਧੰਨਵਾਦ ਜੀ ਤੁਹਾਡਾ, ਕਾਲ ਕਰਨ ਲਈ ਬਹੁਤ ਧੰਨਵਾਦ। ਬਹੁਤ ਸਾਰੀਆਂ ਕਾਲਾਂ ਜਿਹੜੀਆਂ ਆਈਆਂ ਹੋਈਆਂ ਨੇ, ਹਾਲਾਂਕਿ ਸਾਨੂੰ ਮੈਸੇਜ ਜਿਹੜੇ ਵੀ ਕਾਫੀ ਆ ਰਹੇ ਨੇ, ਜਿਹੜੇ ਦੋ ਸ਼ਬਦ ਸ਼ਰਧਾ ਦੇ ਹਰਵਿੰਦਰ ਰਿਆੜ ਜੀ ਨੂੰ ਭੇਂਟ ਕਰਨਾ ਚਾਹੁੰਦੇ ਨੇ, ਜਿਹੜੇ ਕਿ ਉਹਨਾਂ ਦੇ ਜਿਨ੍ਹਾਂ ਦੇ ਖਾਸ ਅਜੀਜ਼ ਜੀ, ਜਿਨ੍ਹਾਂ ਨਾਲ ਬਹੁਤ ਮਿਲਵਰਤਨ ਸੀ, ਬਹੁਤ ਲੰਬੇ ਸਮੇਂ ਦੀਆਂ ਸਾਂਝਾਂ ਸੀ। ਅਸੀਂ ਕੋਸ਼ਿਸ਼ ਕਰਾਂਗੇ ਜੀ ਜਿੰਨੇ ਵੀ ਵੱਧ ਤੋਂ ਵੱਧ ਕਾਲਾਂ ਲਏ ਹੋਈਆਂ ਜੀ, ਜਿੰਨੇ ਵੀ ਵੱਧ ਤੋਂ ਵੱਧ ਸਾਡੇ ਜਿਹੜੇ ਮਹਿਮਾਨ ਕੋਈ ਗੱਲ ਕਰਨੀ ਚਾਹੁੰਦੇ, ਸ਼ਰਧਾ ਦੇ ਫੁੱਲ ਭੇਟ ਕਰਨੀ ਚਾਹੁੰਦੇ ਹੋ, ਉਹਨਾਂ ਨੂੰ ਅਸੀਂ ਲੈ ਸਕੀਏ। ਪਰ ਹੁਣ ਇੱਕ ਬ੍ਰੇਕ ਲੈਂਦੇ ਹਾਂ ਜੀ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋ ਕੇ ਅਤੇ ਕਾਲਾਂ ਵੀ ਲਵਾਂਗੇ ਅਤੇ ਨਾਲ ਨਾਲ ਕੋਈ ਜਿਹੜੀ ਗੱਲਬਾਤ ਕਰਨੀ ਚਾਹੁੰਦੇ ਨੇ, ਸ਼ਰਧਾ ਦੇ ਫੁੱਲ ਭੇਟ ਕਰਨੇ ਚਾਹੁੰਦੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਗੱਲ ਕਰ ਰਹੇ ਸੀਗੇ ਜੀ ਹਰਵਿੰਦਰ ਰਿਆੜ ਜੀ ਬਾਰੇ, ਚੱਲ ਰਹੀ ਹੈ ਗੱਲ, ਕਾਲਾਂ ਸਾਰੀਆਂ ਭਰੀਆਂ ਪਈਆਂ ਨੇ ਪਰ ਜਿੰਨੀਆਂ ਕਾਲਾਂ ਲੈ ਹੋਈਆਂ ਲੈ ਸਕਾਂਗੇ। ਪ੍ਰੋਫੈਸਰ ਗੁਰਭਜਨ ਗਿੱਲ ਸਾਹਿਬ ਵੀ ਚਾਹੁੰਦੇ ਸੀ 2 ਮਿੰਟ ਗੱਲ ਕਰਨੀ, ਪਰ ਹੁਣ ਸਮਾਂ ਉਹਨਾਂ ਵਾਸਤੇ ਨਹੀਂ ਬਚਣਾ, ਉਹਨਾਂ ਨੂੰ ਫਿਰ ਦੁਬਾਰਾ ਕਿਸੇ ਦਿਨ ਲੈ ਕੇ ਪੰਜਾਬ ਤੋਂ ਲੁਧਿਆਣੇ ਤੋਂ ਗੱਲ ਕਰਨੀ ਚਾਹੁੰਦੇ ਸੀ ਪ੍ਰੋਫੈਸਰ ਗੁਰਭਜਨ ਗਿੱਲ। ਅਕਸਰ ਤੁਸੀਂ ਮੁੱਦਾ ਦੇ ਵਿੱਚ ਰਿਆੜ ਸਾਹਿਬ ਦੇ ਨਾਲ ਉਹਨਾਂ ਨੂੰ ਦੇਖਿਆ ਸੁਣਿਆ, ਬਹੁਤ ਵਧੀਆ ਵਿਚਾਰ ਪੇਸ਼ ਕਰਦੇ ਨੇ, ਅਤੇ ਨਾਲ ਦੀ ਨਾਲ ਲੰਬੇ ਸਮੇਂ ਤੋਂ ਸਾਂਝ ਹੈਗੀ ਆ, ਬਲਕਿ ਕਾਲਜ ਦੇ ਟਾਈਮ ਤੋਂ ਹੀ ਉਹਨਾਂ ਨਾਲ ਸਾਂਝ ਉਹਨਾਂ ਦੀ ਹੈਗੀ ਸੀ। ਬਹੁਤ ਸਾਰੀਆਂ ਯਾਦਾਂ ਉਤਾਜ਼ੀਆਂ ਕਰਨਾ ਚਾਹੁੰਦੇ ਸੀ, ਪਰ ਉਹਨਾਂ ਨੂੰ ਅਸੀਂ ਫਿਰ ਕਿਸੇ ਦਿਨ ਪ੍ਰੋਗਰਾਮ ਦੇ ਵਿੱਚ ਲਵਾਂਗੇ। ਹੁਣ ਅਸੀਂ ਕਾਲਰ ਜਿਹੜੇ ਹੈਗੇ ਨੇ ਸਾਡੇ, ਕੋਸ਼ਿਸ਼ ਕਰਦੇ ਜਿੰਨੇ ਕੁ ਲੈ ਸਕਦੇ ਹੋ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਹਾਂਜੀ ਜੱਗੀ ਸਰ, ਸਤਿ ਸ਼੍ਰੀ ਅਕਾਲ ਜੀ। ਜੀ ਪਰਮਿੰਦਰ ਸੋਚ ਸਾਹਿਬ, ਸਵਾਗਤ ਹੈ ਜੀ। ਜੀ ਅੱਛਾ ਜੱਗੀ ਸਾਹਿਬ, ਬੜੇ ਦੁਖੀ ਹਿਰਦੇ ਨਾਲ ਕੱਲ ਮੈਂ ਜਦੋਂ ਇੱਕ ਲੇਖ ਲਿਖਿਆ ਪਰਸੋਂ ਰਾਤ ਨੂੰ, ਉਹਦਾ ਸਿਰਲੇਖ ਸੀ ਹਰਵਿੰਦਰ ਸਿੰਘ ਰਿਆੜ ਕਿਤ ਦੇਸ਼ ਵਸੇਬਾ ਕੀਤਾ ਹੀ ਤੋ ਕਿਹੜੇ ਵਤਨ ਚਲਾ ਗਿਆ ਹੈ। ਪੱਤਰਕਾਰੀ ਦਾ ਇਹ ਇੱਕ ਵਾਹਦ ਬੇਖੌਫ ਨੇ ਡਰਦੇ ਨੇ ਧੜਕ ਹੰਸੂ ਕਰਦਾ ਚਿਹਰਾ ਸੀ ਜਿਹੜਾ ਕਿ ਨੀਲੇ ਗਗਨ ਦੇ ਵਿੱਚ ਜਾ ਕੇ ਗੁਆਚ ਗਿਆ ਸੀ। ਅੱਛਾ, ਇਹਦੇ ਬੋਲਾਂ ਵਿੱਚ ਪੰਜ ਦਰਿਆਵਾਂ ਦੀ ਮਾਖਿਓਂ ਦੀ ਮਿਠਾਸ ਖੁੱਲੀ ਹੋਈ ਸੀ। ਇਹਦੇ ਬੋਲਾਂ ਵਿੱਚ ਜਾਦੂ ਸੀ। ਇਹਦੇ ਬੋਲਾਂ ਵਿੱਚ ਵਗਦੇ ਪਾਣੀਆਂ ਵਰਗੀ ਰਵਾਨਗੀ ਸੀ। ਸਰੋਤਿਆਂ ਨੂੰ ਆਪਣੇ ਸ਼ਬਦਾਂ ਵਿੱਚ ਕੀ ਲੈਂਦਾ ਸੀ। ਰਿਆੜ ਸ਼ਬਦਾਂ ਦਾ ਬੁੱਤ ਕਾੜਾ ਸੀ। ਜੀ ਬਿਲਕੁਲ, ਲਫ਼ਜ਼ਾਂ ਦਾ ਜਾਦੂਗਰ ਸੀ। ਬਿਲਕੁਲ, ਮੈਂ ਲੰਬੀ ਗੱਲ ਨਹੀਂ ਕਰਨੀ ਕਿਉਂਕਿ ਬਹੁਤ ਥੋੜਾ ਸਮਾਂ ਰਹਿ ਗਿਆ। ਜੀ ਮੈਂ ਅੱਜ ਦੀ ਗੱਲ ਕਰਾਂਗਾ, ਮੈਂ ਉਹਨਾਂ ਦੇ ਬਰਖਰਦਾਰ ਅਰਜਨ ਦੇ ਨਾਲ ਗੱਲ ਕੀਤੀ ਅੱਜ। ਜੀ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਉਸਨੇ ਬੱਚੇ ਨੇ ਇਹ ਗੱਲ ਕਹੀ ਹੈ ਜੀ ਕਿ ਉਹ ਆਪਣੇ ਬਾਪ ਦੀ ਸੁਪਨਿਆਂ ਨੂੰ ਬੂਰ ਪਾਏਗਾ, ਪੂਰਾ ਕਰੇਗਾ। ਹਾਂਜੀ, ਤੇ ਜਿਹੜੀ ਰਿਆੜ ਸਾਹਿਬ ਦੀ ਜਿਹੜੀ ਲੈਗਸੀ ਹੈਗੀ ਹੈ ਉਹਨੂੰ ਬੁੱਝ ਨਹੀਂ ਦੇਗਾ। ਬਿਲਕੁਲ ਬਿਲਕੁਲ, ਉਹਦੀ ਮਿਸਾਲ ਹੱਥ ਵਿੱਚ ਫੜ ਕੇ ਤੋਰ ਚਾੜੇਗਾ ਜੀ। ਬਿਲਕੁਲ ਜੀ ਬਿਲਕੁਲ, ਪ੍ਰਮਾਤਮਾ ਮਿਹਰ ਕਰੇਗਾ ਜੀ। ਜੱਗੀ ਸਾਹਿਬ, ਆਖਰੀ ਗੱਲ ਮੈਂ ਕਹਿ ਕੇ ਮੁਕਾਵਾਂਗਾ, ਰਿਆੜ ਸਾਹਿਬ ਭਾਵੇਂ ਦੁਨੀਆਂ ਤੋਂ ਤੁਰ ਗਿਆ ਹੈ ਪਰ ਮੈਂ ਉਹਨੂੰ ਇਹ ਲਿਖਿਆ ਕਿ ਤੈਨੂੰ ਅਲਵਿਦਾ ਕਹਿਣ ਨੂੰ ਚਿੱਤ ਨਹੀਂ ਉਹ ਕਰਦਾ। ਬਿਲਕੁਲ, ਬਸ ਇੰਨੀ ਗੱਲ ਕਹਾਂਗਾ। ਬਹੁਤ ਮਿਹਰਬਾਨੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਜੀ। ਜੀ ਕੌਣ ਬੋਲਦੇ ਸਰ? ਮੈਂ ਜੀ ਕੈਲਗਰੀ ਤੋਂ ਬੋਲਦਾ, ਸ਼ਮਸ਼ੇਰ ਸਿੰਘ ਟੱਟ। ਹਾਂਜੀ ਸ਼ਮਸ਼ੇਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ?
ਪਹਿਲੇ ਤਾਂ ਭਾਈ ਸਾਹਿਬ ਮੈਂ ਤੁਹਾਡਾ ਜਿਗਰ ਮੈਂ ਜਦੋਂ ਮੇਰੇ ਸ਼ੁਰੂ ਹੋਇਆ ਬਹੁਤ ਜਿੱਥੇ ਕੋਲ ਆਇਆ ਤੁਸੀਂ ਕਹਿੰਦੇ ਸੀ ਸਾਨੂੰ ਟੀਵੀ ਦੇ ਲਿਆਉਣ ਵਾਲੇ ਮੈਂ ਬਹੁਤ ਤੇਰਾ ਥੈਂਕ ਯੂ ਕਰਦਾ ਕਈਆਂ ਦਿਨਾਂ ਅਸੀਂ ਵੇਟ ਕਰਦੇ ਸੀਗੇ ਬੀਬੀਸੀ ਟੋਰਾਂਟੋ ਤੋਂ ਬ੍ਰੇਕਿੰਗ ਨਿਊਜ਼ ਉਹਨੇ ਚੱਲਦੀ ਟੀਵੀ ਨੇ ਦਿੱਤੀ ਸਾਨੂੰ ਵੀ ਜਦੋਂ ਇਹ ਲਾਈਵ ਪ੍ਰੋਗਰਾਮ ਦਿੰਦੇ ਹੁੰਦੇ ਸੀ ਸ਼ਾਮ ਨੂੰ ਉਦੋਂ ਅਸੀਂ ਐਵਰੀਡੇ ਦੇਖਦੇ ਹੁੰਦੇ ਸੀ ਹੁਣ ਤੁਸੀਂ ਉਹਨਾਂ ਦੇ ਬੜੇ ਜ਼ਿਕਰ ਕੀਤੇ ਬਈ ਬੜੀ ਸੇਵਾ ਕੀਤੀ ਤਾਂ ਲੋਕ ਉਹਨਾਂ ਨੂੰ ਸਲਾਹੁੰਦੇ ਨੇ ਜਿੰਨਾ ਚਿਰ ਸਾਡੇ ਸਾਥ ਚੱਲਦੇ ਨੇ ਸਾਡੇ ਚ ਇਹ ਵਿਚਰਦੇ ਰਹਿਣਗੇ ਬਿਲਕੁਲ ਜੀ ਬਿਲਕੁਲ ਤੇ ਤੁਹਾਨੂੰ ਵੀ ਜਦ ਇਹਨਾਂ ਦੀ ਯਾਦ ਆਊਗਾ ਤੁਸੀਂ ਯਾਦ ਕਰਦੇ ਰਹੋਗੇ ਤੁਸੀਂ ਬਹੁਤ ਜ਼ਿਕਰ ਕੀਤਾ ਬਾਕੀ ਮੈਂ ਭਾਈ ਸਾਹਿਬ ਇੱਕ ਥੋੜਾ ਜਿਹਾ ਪੁੱਛੂ ਵੀ ਵਿਚਾਰੇ ਬਿਮਾਰ ਰਹੇ ਕੀ ਹੋਇਆ ਦੂਸਰੇ ਪਾਸੇ ਮੈਂ ਇਹਨਾਂ ਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਨਿਵਾਜ ਬਖਸ਼ੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਮੈਂ ਕਹਿੰਦਾ ਹੋਇਆ ਕੈਲਗਰੀ ਤੋਂ ਯਾਦ ਰਹਿਣਾ ਸਾਡੇ ਮਗਰ ਕੌਲਰ ਬਹੁਤ ਨੇ ਥੋੜਾ ਟਾਈਮ ਕੇ ਸਾਰੇ ਨੇ ਦੋ ਗੱਲਾਂ ਕਹਿ ਦੇਣਾ ਬੜੀ ਚੰਗੀ ਗੱਲ ਆ ਤੇ ਮੈਂ ਥੋੜਾ ਜਿਹਾ ਇਹ ਜਾਣਨਾ ਚਾਹੂੰਗਾ ਟੀਵੀ ਤੇ ਕੋਈ ਵੀਰ ਜਾਂ ਤੁਸੀਂ ਜਾਂਦਿਆਂ ਦੱਸ ਜਿਓ ਬਈ ਬਿਮਾਰ ਰਹੇ ਕੀ ਗੱਲ ਹੋਈ ਅਸੀਂ ਬਹੁਤ ਹੀ ਆਪਣੇ ਦੁਖਸਾਂ ਚਾ ਕਰਦੇ ਪਰਿਵਾਰ ਦੇ ਨਾਲ ਬਿਲਕੁਲ ਬਹੁਤ ਮਿਹਰਬਾਨੀ ਹੈ ਬੜੀ ਚੰਗੀ ਗੱਲ ਕੀਤੀ ਬਹੁਤ ਸਾਰੇ ਦਰਸ਼ਕਾਂ ਨੂੰ ਨਹੀਂ ਪਤਾ ਔਰ ਇਹ ਵੀ ਗੱਲ ਇੱਕ ਨਾਲ ਨਾਲ ਦੇਖਣ ਵਿੱਚ ਆਈ ਸੀ ਵੀ ਬਹੁਤ ਸਾਰੇ ਲੋਕਾਂ ਨੂੰ ਤਾਂ ਸੋਸ਼ਲ ਮੀਡੀਆ ਤੋਂ ਪਤਾ ਲੱਗ ਗਿਆ ਸੀਗਾ ਫੇਸਬੁੱਕ 'ਤੇ ਬਹੁਤ ਸਾਰੇ ਲੋਕਾਂ ਨੇ ਪਾਤਾ ਸੀਗਾ ਪਰ ਫਿਰ ਵੀ ਅਨੇਕਾਂ ਲੋਕ ਮੈਂ ਕਹਿੰਦਾ ਸਮਝੋ ਕਹਿ ਸਕਦੇ ਅਸੀਂ ਵੀ ਇੰਨੇ ਕੁ ਲੋਕਾਂ ਦੀਆਂ ਕਾਲਾਂ ਸਾਨੂੰ ਜਸ ਪੰਜਾਬੀ 'ਤੇ ਜਿੱਦਣ ਸ਼ਨੀਵਾਰ ਦੀਆਂ ਖਬਰਾਂ ਦੇ ਵਿੱਚ ਉਹਨਾਂ ਬਾਰੇ ਦੱਸਿਆ ਅਤੇ ਉਸ ਤੋਂ ਬਾਅਦ ਕਾਲਾਂ ਆਈਆਂ ਜਿਨ੍ਹਾਂ ਨੇ ਜਿਹੜੇ ਲੋਕ ਫੇਸਬੁੱਕ ਨਾਲ ਜਾਂ ਸੋਸ਼ਲ ਮੀਡੀਆ ਨਾਲ ਨਹੀਂ ਜੁੜੇ ਸਾਡੇ ਬਜ਼ੁਰਗ ਨੇ ਮਾਤਾਵਾਂ ਨੇ ਭੈਣਾਂ ਨੇ ਟੀ ਵੀ ਨਾਲ ਹੀ ਜੁੜੇ ਹੋਏ ਨੇ ਉਹਨਾਂ ਨੂੰ ਵੀ ਉਹ ਤੋਂ ਪਤਾ ਲੱਗਾ ਅਤੇ ਬਹੁਤ ਸਾਰੇ ਲੋਕਾਂ ਨੂੰ ਅੱਜ ਪਤਾ ਲੱਗਾ ਉਹ ਬਿਮਾਰ ਬਿਲਕੁਲ ਨਹੀਂ ਸੀਗੇ ਬਿਲਕੁਲ ਤੰਦਰੁਸਤ ਸੀਗੇ ਵੀਰਵਾਰ ਦਾ ਪ੍ਰੋਗਰਾਮ ਉਹਨਾਂ ਨੇ ਆਪਣਾ ਕੀਤਾ ਅਤੇ ਸ਼ੁੱਕਰਵਾਰ ਜਿਹੜਾ ਹੈਗਾ ਉਹ ਮੇਰੇ ਖਿਆਲ ਖਾਣਾ ਵਗੈਰਾ ਖਾ ਕੇ ਸੁੱਤੇ ਨੇ ਅਤੇ ਉਦੋਂ ਬਾਅਦ ਨਹੀਂ ਉੱਠੇ ਅਤੇ ਪਰਿਵਾਰ ਨੇ ਜਦੋਂ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਦੋਂ ਹੀ ਪਤਾ ਲੱਗਿਆ ਅਤੇ ਔਰ ਕਿਹਾ ਇਹ ਜਾਂਦਾ ਵੀ ਆਪਣਾ ਕੋਈ ਨਾ ਕੋਈ ਸਾਇਲੈਂਟ ਅਟੈਕ ਨਾਮ ਦੀ ਇੱਕ ਚੀਜ਼ ਚੱਲੀ ਹੈ ਪੂਰੀ ਦੁਨੀਆ ਦੇ ਵਿੱਚ 17-17 ਸਾਲ ਦੇ ਬੱਚਿਆਂ ਨੂੰ ਵੀ ਹੋ ਰਿਹਾ ਅਤੇ ਇਹਨਾਂ ਦੀ ਉਮਰ ਵੀ 49-50 ਸਾਲ ਸੀਗੀ ਸਾਰੀ 1972 ਦਾ ਬਰਥ ਸੀਗਾ ਅਤੇ ਇਹਨਾਂ ਨੂੰ ਵੀ ਇਹ ਇੱਕ ਸਾਇਲੈਂਟ ਅਟੈਕ ਜਿਹੜਾ ਹੋਇਆ ਬਹੁਤ ਹੀ ਮੰਦਭਾਗੀ ਖਬਰ ਸੀਗੀ ਇੱਕ ਅੱਧੀ ਖਬਰ ਹੋਰ ਲੈਣ ਦੀ ਕਾਲ ਲੈਣ ਦੀ ਕੋਸ਼ਿਸ਼ ਕਰਦੇ ਹਾਂ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਸਤਿ ਸ਼੍ਰੀ ਅਕਾਲ ਜਿੰਦਰ ਸਿੰਘ ਬੋਲ ਰਿਹਾ ਜੀ ਜੀ ਥਿੰਦ ਸਾਹਿਬ ਹਾਂਜੀ ਕੀ ਕਹਿਣਾ ਚਾਹੁੰਦੇ ਜੀ ਦੋ ਸ਼ਬਦ ਬਸ ਉਹਨੂੰ ਇੱਕ ਸ਼ਰਧਾਂਜਲੀ ਦੇਣੀ ਹੈ ਕਿ ਉਹ ਮਤਲਬ ਬਹੁਤ ਵੱਡਾ ਲਾਸ ਜਿਹੜਾ ਹੈਗਾ ਜੀ ਬਿਲਕੁਲ ਪੂਰੇ ਸਾਡੇ ਮੀਡੀਆ ਜਗਤ ਵਾਸਤੇ ਬਿਲਕੁਲ ਸਾਰਿਆਂ ਵਾਸਤੇ ਹੀ ਹੈ ਜੀ ਮੀਡੀਆ ਜਗਤ ਤੋਂ ਇਲਾਵਾ ਉਹਨਾਂ ਦਾ ਸੋਸ਼ਲ ਸਰਕਲ ਬਹੁਤ ਵੱਡਾ ਸੀ ਹਾਂਜੀ ਮੈਂ ਉਹਨਾਂ ਨਾਲ ਬਹੁਤ ਜਦੋਂ ਦੇ ਰਸਤੇ ਵੀ ਸ਼ੁਰੂ ਹੋਏ ਤਦ ਤੋਂ ਉਹਨਾਂ ਨਾਲ ਜੁੜਿਆ ਹੋਇਆ ਜੀ ਪਰ ਪਰਸਨਲੀ ਵੀ ਮੈਂ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ ਹੈਗਾ ਤੇ ਕਾਫੀ ਅੱਛਾ ਮੇਰੇ ਨਾਲ ਪ੍ਰੇਮ ਸੀਗਾ ਆਫ ਆਨ ਏਅਰ ਆਫ ਏਅਰ ਮੇਰੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਅਕਸਰ ਤੋ ਮੈਂ ਇੱਕ ਪਰਸਨਲ ਲੌਸ ਮਹਿਸੂਸ ਕਰ ਰਿਹਾ ਤੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੇਰੀ ਅਰਦਾਸ ਕਿ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਤੇ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮਿਲਣ ਦਾ ਬਲ ਬਖਸ਼ੇ ਬਿਲਕੁਲ ਜੀ ਬਿਲਕੁਲ ਥੈਂਕ ਯੂ ਬਹੁਤ ਕਾਲਾਂ ਸਾਰੀਆਂ ਭਰੀਆਂ ਪਈਆਂ ਇੱਕ ਲਾਸਟ ਕਾਲ ਲੈ ਲੈਂਦੇ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸ਼ਮਸ਼ੇਰ ਰੰਧਾਵਾ ਬੋਲਦਾ ਹਾਂਜੀ ਰੰਧਾਵਾ ਸਾਹਿਬ ਕੀ ਕਹਿ ਸਕਦੇ ਕੀ ਦੋ ਸ਼ਬਦ ਬਿਲਕੁਲ ਬਹੁਤ ਦੁੱਖ ਭਰੀ ਖਬਰ ਹੈ ਵੀਰ ਜੀ ਤੇ ਉਹਨਾਂ ਦੇ ਪਰਿਵਾਰ ਅਰਜਨ ਰਿਆੜ ਨੂੰ ਇੱਕ ਗੁਜ਼ਾਰਿਸ਼ ਆ ਵੀ ਉਹਨਾਂ ਦੇ ਫੋਨ 'ਚ ਦੇਖੂਗਾ ਮੇਰਾ ਨੰਬਰ ਜ਼ਰੂਰ ਆਊਗਾ ਆਈ ਵੁੱਡ ਲਾਈਕ ਟੂ ਸਪੀਕ ਟੂ ਹਿਮ ਆਲਸੋ ਹਾਂਜੀ ਉਹ ਥੋੜ੍ਹਾ ਜਿਹਾ ਪਤਾ ਹੀ ਹੈ ਜੀ ਆਪਾਂ ਨੂੰ ਵੀ ਉੱਥੇ ਕਈ ਵਾਰੀ ਹੁਣ ਮਾਹੌਲ ਘਰ ਦੇ ਵਿੱਚ ਕੀ ਹੈਗਾ ਅਤੇ ਇਸ ਕਰਕੇ ਨਹੀਂ ਵੀ ਕਾਲ ਕਈ ਵਾਰ ਚੱਕ ਹੁੰਦੀ ਉੱਧਰ ਕਰ ਲੈਣਗੇ ਠੀਕ ਹੈ ਵੀਰ ਜੀ ਠੀਕ ਹੈ ਮਿਹਰਬਾਨੀ ਬਹੁਤ ਮਿਹਰਬਾਨੀ ਜੀ ਕਾਲਾਂ ਤੁਹਾਡੀਆਂ ਬਹੁਤ ਸਾਰੀਆਂ ਹਜੇ ਵੀ ਹੈਗੀਆਂ ਪਰ ਸਮਾਂ ਜਿਹੜਾ ਉਹ ਅੱਗੇ ਖਬਰਾਂ ਦੀ ਉਡੀਕ ਵੀ ਸਾਡੇ ਦਰਸ਼ਕਾਂ ਨੂੰ ਹੁੰਦੀ ਹੈ ਹਰਵਿੰਦਰ ਰਿਆੜ ਜੀ ਦੀ ਫਿਰ ਮੈਂ ਇੱਕ ਵਾਰੀ ਅਖੀਰ 'ਤੇ ਜ਼ਰੂਰ ਗੱਲ ਕਰਨੀ ਚਾਹਾਂਗਾ ਕੱਲਾ ਮੀਡੀਆ ਦੇ ਵਿੱਚ ਹੀ ਨਹੀਂ ਹਰ ਖੇਤਰ ਦੇ ਵਿੱਚ ਕੋਈ ਵੀ ਜਾਣੇ ਅਣਜਾਣੇ ਵੀ ਆਇਆ ਭਾਵੇਂ ਉਹਨੂੰ ਆਪਣਾ ਕੰਮ ਕੱਢ ਕੇ ਮੁੜ ਕੇ ਨਹੀਂ ਵੀ ਉਹਨਾਂ ਨੂੰ ਪੁੱਛਿਆ ਪਰ ਉਹਨਾਂ ਨੇ ਕਦੇ ਉੱਤੇ ਗਿਲਾ ਨਹੀਂ ਕੀਤਾ ਔਰ ਅਨੇਕਾਂ ਲੋਕ ਮੈਂ ਜਾਣਦਾ ਜਿਹੜੇ ਮੇਰੇ ਹੁੰਦਿਆਂ ਮੇਰੇ ਜਦੋਂ ਅਸੀਂ ਜਸ ਪੰਜਾਬੀ 'ਤੇ ਇਕੱਠੇ ਸੀ ਆਏ ਨੇ ਇੰਡੀਆ ਤੋਂ ਉਹਨਾਂ ਨੂੰ ਸੈਟਲ ਕਰਨਾ ਉਹਨਾਂ ਨੂੰ ਕੰਮ 'ਤੇ ਲਵਾਉਣਾ ਇੱਕ ਬਹੁਤ ਵੱਡਾ ਕੰਮ ਜਿਹੜਾ ਹੁੰਦਾ ਹੈ ਜਿਹੜੀ ਪਰਮਾਤਮਾ ਵੱਲੋਂ ਹੀ ਬਖਸ਼ਿਸ਼ ਹੁੰਦੀ ਹੈ ਜਿਹੜੀ ਕਿ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦੀ ਹੈ ਅਗਲੇ ਦੀ ਹੈਲਪ ਕਰਨੀ ਜੇ ਉਹਨੂੰ ਪੈਸੇ ਦੀ ਲੋੜ ਹੈ ਪੈਸੇ ਵੀ ਦੇਣੇ ਜੇ ਉਹਨੂੰ ਕੋਈ ਹੋਰ ਰਹਿਣ ਦੀ ਲੋੜ ਕੋਈ ਨਈਂ ਜਗ੍ਹਾ 'ਤੇ ਘਰੇ ਰੱਖਣਾ ਵੀ ਰੋਟੀ ਪਾਣੀ ਚਲੋ ਹੈਗਾ ਹੀ ਹੈ ਫਿਰ ਉਹਨੂੰ ਨਾਲ ਕਿਤੇ ਲੈ ਕੇ ਜਾਣਾ ਗੱਡੀ ਦੇ ਵਿੱਚ ਜਿੱਥੇ ਜਾਣਾ ਇਹ ਸਾਰੇ ਕੰਮ ਜਿਹੜੇ ਆ ਇਹ ਇੱਕ ਉਹਨਾਂ ਦੀ ਪੱਤਰਕਾਰਤਾ ਅਤੇ ਉਹਨਾਂ ਦਾ ਜਿਹੜਾ ਇੱਕ ਬਾਕੀ ਕੰਮਾਂ ਤੋਂ ਇਲਾਵਾ ਇਹ ਬਹੁਤ ਵੱਡਾ ਕੰਮ ਜਿਹੜਾ ਹਰਵਿੰਦਰ ਰਿਆੜ ਸਾਹਿਬ ਕਰਦੇ ਸੀਗੇ
बाकी फिर एक बार उन्होंने असी शरदा के फुल भेट करते हैं। साढ़े जस पंजाबी के अदारे वालों जस पंजाबी पैरों पर करन वाले वो ने, जस पंजाबी अगे तोरन वाले वो ने। एक साल पहला बेशक वो जस पंजाबी छड़ के, पर जस पंजाबी दे विच हमेशा उन्हां दीआं यादां जिहड़ियां उह ताज़ा रहणगीआं जी। बाकी ईमेल कर सकते हो जी, कोई शरदा के फुल कोई गलबात करनी चाहते हो तो ईमेल कर लो jaggi@jasbroadcasting.com या फिर info@jasbroadcasting.com। फेसबुक ट्विटर पर भी तुसी सुनेहा छड़ सकते हो या फिर वट्सएप नंबर सैल नंबर हैगा उहदे ते भी सुनेहा छड़ सकते हो। तो ईमेल जिहड़ी है info@jasbroadcasting.com jaggi@jasbroadcasting.com। सैल नंबर मेरा तुहाडे कोल हैगा 209-450-3362। कितें भी संपर्क करना चाहो कर सकते हो। अखीर दे विच सब दी चढ़दी कला दीआं दुआवां मंगदे हां। परमात्मा सब नूं चढ़दी कला च रखे। नानक नाम चढ़दी कला, तेरे पाणी सरबत दा भला।